सत श्री अकाल, मैं हाँ जसवीर ते टीवी पंजाब दे प्रोग्राम पंजाब नाउ च तुहाडा स्वागत है। आम आदमी पार्टी च भड़थू पिया होया, खास तौर पर जलंधर दे विच। एक पासे तां संदीप पाठक होरी अपने लीडर नूं कदी कदी घुरकी दिंदे भी नज़र आ जांदे आ कि भाई नतीजे बेहतर आने चाहिए आ, कदी ये कहिंदे नज़र आउंदे आ कि जिहड़ा जांदा उहनूं जाण दिओ। अज जलंधर दे विच सीगे ते जलंधर दे विच कुछ खबरां इदां दीआं निकल के आ रहीआं ने कि आम आदमी पार्टी दे वर्कर हुण लीडरशिप तों नाराज़ ने। हुण वर्करां ने जिहड़ा ऐलान कर दित्ता ना, उह आम आदमी पार्टी की चिंता वधाउण वाला है। उह ऐलान की है ते आम आदमी पार्टी की परेशानी का सबब क्यों बनिया होया, इह अपने आप च महत्वपूर्ण है। कांग्रेस इस समय एक वड्डे दा दे रौं दे विच नज़र आ रही है। आनंदपुर साहब की सीट नूं लैके जिहड़ियां चर्चावां अगे तुर रही ने, मतलब स्टैप बाई स्टैप जिदा दी इनफॉर्मेशनज उत्थों निकल के आ रही ने, वो ये दसदियां पईआं ने कि कांग्रेस, वो कहिंदे ने कि सहज पके सो मीठा होए, कुछ इस तरीके नाल कदम वधाउंदी उत्थे नज़र आ रही है। किहड़ियां चीज़ां किहड़े पासे नूं जा रहीआं ने, संकेत की ने, अपना घाटा किवें पूरा कर रही है कांग्रेस, इहदा जिक्र करांगे। जिक्र इस गल दा वी आपां करांगे कि इस सब दे दरमियान दल बदलू जिहड़े आ कई पार्टियां नूं ठिब्बियां दे रहे ने, और ठिब्बियां भी इदां दीआं दे रहे ने कि पार्टियां सोच भी नहीं पाउंदियां कि है इंज भी हो सकदा साडे नाल। हुण अज जिहड़ी खबर निकल के आई है कि बॉक्सर विजेंद्र सिंह अजे कल तक राहुल गांधी दीआं पोस्टां शेयर कर रहे सीगे, प्रधानमंत्री नरेंद्र मोदी होरां बारे टिप्पणियां कर रहे सी अपने ट्विटर दे उत्ते, ते अज उह भारतीय जनता पार्टी ज्वाइन कर लैंदे आ। है ना कमाल दी चीज़। सो इह सिलसिला भी लगातार चल रहा। इहदे तों इलावा भारतीय जनता पार्टी दी कहा जा रहा सी कि लिस्ट फाइनल हो गई ते अज भड़क च आई लो, पर अजे फिर रोक ली गई है। की इह लिस्ट जे रोकी गई है तां इहनूं रोकण दे कारण की है? उधर गुरदासपुर की पोजीशन की कहती है, तमाम नुकत्यां दे उत्ते आपां करनी है चर्चा। चर्चा करने लई मेरे नाल मौजूद रहणगे सीनियर पत्रकार राजीव भास्कर जी। भास्कर साहब जी आ, बहुत बहुत शुक्रिया जसवीर जी। भास्कर साहब, शुरुआत आपां फिर आम आदमी पार्टी तो कर लैने आ। कल लुधियाणे दे विच सी संदीप पाठक होरी ते अज जलंधर दे विच सी। जलंधर दे विच आम आदमी पार्टी दे वर्कर नवें ऐलान करी बैठे आ, ते इह ऐलान मैनूं लगदा कि आम आदमी पार्टी नूं मुआफक बैठण वाला नहीं। जिथे तक आम आदमी पार्टी की गल हैगी है, और जदों तो सुशील रिंकू टिकट समेत भाजपा के शामिल हो गए हैं, तो डैमेज कंट्रोल वास्ते संदीप पाठक उन्हें अजकल पंजाब के दौरे के है। कल लुधियाना, अज जलंधर। लुधियाना के जो उन्होंने गल की वर्करा नाल, यह क्या भी जेड़े जेड़े लोग पार्टी छड़ के भाजपा के शामिल होना चाहते हैं वो कृपा करके चले जा। और इतने तक ही उन्होंने, क्योंकि गल्लां तो बड़े दिनों की चलती पई थी कि 10, 12, 15, 20 MLA छड़ के जा सकते हैं भाजपा के, उन्होंने गल्लां तो वर्चुअली आप कही तो तंग आके उन्होंने कहा भी जिन्हें भी जाना जाए, क्योंकि वो चंगी तरह जानते हैं 92 MLA ने 20 चले भी गए तो सरकार बची रहेगी, और उन्होंने 20 का भाजपा की टिकट के उत्ते जितना ना जितना वो एक प्रश्न चिन्ह है। अज वारी थी जलंधर की। जलंधर इस करके इंपोर्टेंट है जब तो सुशील कुमार रिंकू और एक MLA शीतल अंगुराल जिहड़े चले गए ने आम आदमी पार्टी नूं छड़ के, ते हुण भाजपा दे विच शामिल हो चुके ने। इत्थे उन्होंने हजे तक उन्होंने वो स्पीच, क्योंकि उन्होंने स्पीच बड़ी इंपोर्टेंट होंगी है, जब डॉक्टर संदीप पाठक उन्हें कोई स्पीच देंदे ने, वो भी खास करके पंजाब दे इलैक्शनां दे विच। मैनूं याद है जीवनी चोणां, यही सुशील रिंकू कैंडीडेट सीगे, और उत्थे संदीप पाठक उन्हों का जलंधर दे विच ही यह गल कहना अपने वॉलंटियर्स नूं, जिदा मंत्रियों नूं उन्होंने स्टेज पर खड़ा करता। हरपाल चीमा उन्हां जसवीर जी उस वक्त सीगे इंचार्ज जी, वो कहंदे जी जसवाल जस हरपाल जी, अगर यह सीट नहीं जीती ना तो तुसी अपनी कुर्सी भी खतरे च समझना। और इत्थे तक कि MLA नूं भी खड़े करके कटहरे दे विच एक इस तरह का ऐलान करता सी, जिहदे नाल वर्करां नूं यह अहसास हो गया कि अगर इन्हां मंत्रियों ने इन्हां MLA ने जे साडी नहीं सुनी तो फिर संदीप पाठक होना बड़े बुरे तरीके नाल इन्हां नूं पार्टी तो कढ देणगे या फिर इन्हां दे अहुदे छिन लैणगे। और नाल दे नाल अहुदियां दा दित्ता सीगा लालच।
सरपंचा पंचा नूं इह कहा सीगा कि जे तुहाडे पिंड दे विचों जित प्राप्त हुंदी है ते तुहाडी सरपंची पक्की, और इत्थे तक कि काउंसलर्स निगम इलैक्शन क्या ते आ जांदा है कि इस करके डिले किते लोक सभा इलैक्शन तों क्योंकि इस तों पहले लॉलीपॉप फड़ाया जा सके। अज वो लॉलीपॉप फड़ा के गए ने पंचा नूं सरपंचा नूं, और उन्हां सरपंचा ने पंचा ने यह भी पुछया होएगा कि पिछली बार भी इदा दा लॉलीपॉप ही तुहानूं चूसण वास्ते दित्ता सीगा, ऐतकी भी सेम दे रहे हो, यह गरंटी कीड़ी है कि यह लॉलीपॉप खत्म हो जाएगा तो फिर दूजा कहड़ा लॉलीपॉप दोगे। यानी इन्हां गल्लां दे विच वो डैमेज कंट्रोल वास्ते आए तो सीगे, पर किन्नी कु डैमेज कंट्रोल कर सके इहदा अंदाज़ा मैनू दो चार पार्टी के वॉलंटियरस नाल गल करके पता लग्या। उन्हां दा कहना यह सीगा कि जे पार्टी ने फिर कोई आउटसाइडर कैंडीडेट पेश किया जलंधर तो, या फिर किसी मंत्री नू, किसी वड्डे अहुदेदार नू जिन्हों पहले ही कुर्सी मिली हुई है, क्योंकि बलकार सिंह जिहड़े मंत्री हैगे ने उन्हां दी गल चलदी है भी शायद उन्हां नू उतार सकदे ने, क्योंकि इकलौते इदां दा दलित फेस जलंधर दे विच हैगे ने जो एक वड्डे चेहरे दे तौर ते भी आम आदमी पार्टी लैंदी है, और उन्हां नू उतार भी सकदे ने। कहिंदे उन्हां नू भी उतारिया ते फिर असीं वोट देवांगे चन्नी नू, यानी कांग्रेस नू। यह एक बड़ी अजीब जी स्थिति है, जे साडे कोल फीडबैक हैगी है, उम्मीद है संदीप पाठक उन्हां कोल भी इदां दी फीडबैक पहुँची गई होएगी, तो इदां दे हालात दे विच हुण आम आदमी पार्टी दी मजबूरी बनी लगती है कि जे लोकल नूं कैंडीडेट नहीं दिता फिर तुहाडे वॉलंटियर हो जाणगे वोकल, जे वो वोकल होए तो जित ते दूर दी गल हैगी है, जमानत बचानी भी मुश्किल हो जाएगी, क्योंकि जिस पार्टी ने दो सालां दे विच अपना कैडर ही स्ट्रोंग नहीं किया और कोई वॉलंटियरस नूं तवज्जो नहीं दिती, और जे उन्हां ही वॉलंटियरस की नाराजगी अपनी ही पार्टी वास्ते होए अगे आंदी है तो फिर मुश्किल तो पार्टी नूं होनी है। हुण अज किन्ना कु समझा पाए, किन्ना कु धमका पाए, यह होर एक दो घंटे दे विच यह रिपोर्ट आ जानी है। असी अगले प्रोग्रामां दे विच अज दी उन्हां दी धमकी या फिर निवेदन जो किस तरीके नाल कीता गया उहदी वी गल जरूर करांगे। भास्कर साहब, तुसीं लीडर नूं तां कह सकदे हो कि तेरी कुर्सी खतरे च है भाई, जे तू आ ना कीता, जे तू ओ ना कीता, चीमा उहनां नूं भी कहता उहनां ने जो कुछ होया, चर्चा भी बड़ी हुई उहदी, तुसीं जिहड़े वोटर सपोर्टर आ उहनां नूं किद्दां थ्रैट करोगे, ਉਹਨਾਂ ਨੂੰ ਦਿੰਦੇ ਕਿ ਉਹ ਜਿਹਦੇ ਬਦਲੇ 'ਚ ਤੁਸੀਂ ਉਹਨਾਂ ਨੂੰ ਕਹੋ ਕਿ ਜੇ ਤੁਸੀਂ ਨਾ ਵੋਟ ਪਾਈ ਤਾਂ ਫਿਰ ਦੇਖ ਲਿਓ। ਦੇਖੋ ਇਹੀ ਸਭ ਤੋਂ ਵੱਡੀ ਸਮੱਸਿਆ, ਸਭ ਤੋਂ ਵੱਡੀ ਗੱਲ ਜਸਵੀਰ ਜੀ, ਅਸੀਂ ਵੀ ਜਦ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਨਾ, 2 ਸਾਲ ਪਹਿਲੇ ਬਹੁਤ ਵੱਡੇ ਮੈਂਡੇਟ ਤੋਂ ਆਇਆ ਸਰਕਾਰ ਬਣਾਉਂਦੀ ਹੈ, ਇਹਨਾਂ 2 ਸਾਲਾਂ ਦੇ ਵਿੱਚ ਤੁਸੀਂ ਵਰਕਰਾਂ ਦੇ ਉੱਤੇ ਕੰਮ ਹੀ ਨਹੀਂ ਕੀਤਾ ਜੀ। ਤੁਸੀਂ ਅੱਜ ਵੀ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਉਧਾਰ ਲੈ ਕੇ ਆਏ, ਸੁਸ਼ੀਲ ਰਿੰਕੂ ਨਤੀਜਾ ਦੇਖ ਲਿਆ ਨਾ, ਹੁਣ ਨਤੀਜਾ ਦੇਖਣ ਤੋਂ ਬਾਅਦ ਫਿਰ ਤੁਸੀਂ ਬਾਹਰਲੇ ਕੈਂਡੀਡੇਟ ਵੱਲ ਅੱਖ ਮਾਰ, ਤੁਸੀਂ ਕੀਤਾ ਕੀ ਹੈ 2 ਸਾਲਾਂ ਦੇ ਜਲੰਧਰ ਦੇ ਵਿੱਚ ਇੱਕ ਵੀ ਇੱਦਾਂ ਦਾ ਕੈਂਡੀਡੇਟ ਜਾਂ ਇੱਕ ਵੀ ਇੱਦਾਂ ਦਾ ਚਿਹਰਾ ਨਹੀਂ ਬਣਾਇਆ ਜਿਹਨੂੰ ਆਪਾਂ ਲੋਕ ਸਭਾ ਚੋਣਾਂ ਦੇ ਵਿੱਚ ਉਤਾਰ ਸਕੇ। ਪਤਾ ਸੀ ਨਾ 2024 ਦੇ ਵਿੱਚ ਲੋਕ ਸਭਾ ਚੋਣਾਂ ਹੈ, ਠੀਕ ਹੈ, ਤੁਸੀਂ ਜੀਵਨੀ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਸੁੱਤੇ ਪਏ ਗਏ, ਉਹ ਵੀ ਸਾਲ ਵੀ ਨਹੀਂ ਹੋਇਆ ਹਜੇ, ਲੇਕਿਨ ਉਸ ਤੋਂ ਬਾਵਜੂਦ ਜੇ ਤੁਸੀਂ ਦੂਜੀ ਪਾਰਟੀਆਂ ਦੇ ਕੈਂਡੀਡੇਟ ਵੱਲ ਦੇਖ ਰਹੇ ਹੋ ਤਾਂ ਫਿਰ ਤੁਹਾਡਾ 2 ਸਾਲ ਬਾਅਦ ਕੀ ਹਾਲ ਹੋਏਗਾ, 3 ਸਾਲ ਬਾਅਦ ਜਦ ਤੁਸੀਂ ਚੋਣਾਂ ਦੇ ਵਿੱਚ ਉਤਰੋਗੇ ਤਦ ਵੀ ਤੁਹਾਡੇ ਕੋਲ ਕੋਈ ਕੈਂਡੀਡੇਟ ਹੋਣੇ ਜਾਂ ਨਹੀਂ ਹੋਣੇ, ਕਿਉਂਕਿ ਇਹ ਮਾਣਵੇਂ ਜਿੰਨੇ ਕੁ ਹੈਗੇ ਆ ਨਾ ਇਹਦੇ ਵਿੱਚੋਂ ਸਾਡੇ ਕੋਲ ਵੀ ਖਬਰ ਹੈਗੀ ਹੈ, 15-20 ਤਾਂ ਉੱਦਾਂ ਹੀ ਹਿਲਣ ਡਏ ਨੇ, ਯਾਨੀ ਉਹ ਕਦੀ ਵੀ ਪਾਰਟੀ ਛੱਡ ਸਕਦੇ ਨੇ, ਹੋ ਸਕਦਾ ਹੁਣ ਛੱਡਣ, ਹੋ ਸਕਦਾ 6 ਮਹੀਨੇ ਬਾਅਦ ਛੱਡਣ ਜਾਂ 4 ਮਹੀਨੇ ਬਾਅਦ ਛੱਡਣ ਜੀ। ਇੱਦਾਂ ਦੇ ਹਾਲਾਤ ਦੇ ਵਿੱਚ ਜੇ ਤੁਸੀਂ ਆਪਣਿਆਂ ਨੂੰ ਨਹੀਂ ਸਾਂਭ ਕੇ ਰੱਖੇ ਤਾਂ ਦੂਜਿਆਂ ਦੇ ਉੱਤੇ ਕਿੱਦਾਂ ਭਰੋਸਾ ਕਰੋਗੇ। ਦੇ ਗਏ ਨਾ ਸੁਸ਼ੀਲ ਰਿੰਕੂ ਧੋਖਾ, ਦੇਣਾ ਹੀ ਸੀ ਅਗਲੇ ਨੇ, ਉਹਨੇ ਤੁਹਾਡੇ ਅੰਦਰ ਦਾ ਹਾਲ ਦੇਖ ਲਿਆ ਕਿ ਪਾਰਟੀ ਦੇ ਵਿੱਚ ਜੜ੍ਹਾਂ ਤੋਂ ਜੁੜਨ ਵਾਲੀ ਗੱਲ ਹਜੇ ਤੱਕ ਨਿਕਲ ਕੇ ਨਹੀਂ ਆਈ। ਹੁਣ ਪਤਾ ਨਹੀਂ ਕਈ ਜੜ੍ਹੋਂ ਅੰਦਰੋਂ ਕੋਈ ਕੱਢੀ ਹੋਣਗੀਆਂ ਨਵੇਂ ਜੜ੍ਹਾਂ ਜਾਂ ਜੜ੍ਹ ਸਮੇਤ ਕੋਈ ਬੂਟੇ ਲਾਏ ਹੋਣਗੇ ਅਤੇ ਉਹ ਪਤਾ ਨਹੀਂ, ਲੇਕਿਨ ਫਿਲਹਾਲ ਇੱਦਾਂ ਦੇ ਬੂਟੇ ਨਜ਼ਰ ਨਹੀਂ ਆ ਰਹੇ। ਪਰ ਇੱਕ ਇਹਦੇ ਵਿੱਚ ਇਹ ਵੀ ਤਾਂ ਗੱਲ ਹੈਗੀ ਹੈ ਨਾ ਭਾਸਕਰ ਸਾਹਿਬ, ਕਿ ਉਹਨੇ ਜਿੱਦਾਂ ਜੋ ਚੀਜ਼ਾਂ ਹੋਈਆਂ ਨੇ ਉਹਨੇ ਇੱਕ ਅਵਿਸ਼ਵਾਸ ਵੀ ਪੈਦਾ ਕੀਤਾ ਹੈ ਪਾਰਟੀ ਦੇ ਪ੍ਰਤੀ, ਕਿ ਤੁਹਾਡਾ ਤੁਸੀਂ ਬੰਦਾ ਦੂਜੀ ਪਾਰਟੀ 'ਚੋਂ ਪੱਟ ਕੇ ਲਿਆਉਂਦੇ ਹਾਂ, ਉਹਨੂੰ ਟਿਕਟ ਦਿੰਦੇ ਹਾਂ, ਉਹਨੂੰ ਅਸੀਂ ਜਿਤਾਉਂਦੇ ਹਾਂ, ਤੁਸੀਂ ਕਹਿੰਦੇ ਜੀ ਸਾਲ ਬਾਅਦ ਕੰਮ ਕਰਕੇ ਦਿਖਾਊਗਾ ਤਾਂ ਵੋਟ ਦਿਓ, ਨਹੀਂ ਤਾਂ ਨਾ ਵੋਟ ਦਿਓ। ਇਹੀ ਕਿਹਾ ਸੀ ਨਾ ਭਗਵੰਤ ਮਾਨ ਹੋਰਾਂ ਨੇ, ਮਤਲਬ ਸਾਲ ਦੇ ਵਿੱਚ ਤੁਸੀਂ ਇੰਨਾ ਨਹੀਂ ਕਰਵਾ ਪਾਏ ਉਹਦੇ ਰਾਹੀਂ, ਤਾਂ ਕਰਕੇ ਉਹਨੂੰ ਲੱਗਾ ਕਿ ਹੁਣ ਮੈਂ ਇਧਰਲੇ ਪਾਸੇ ਜਿੱਤਣਾ ਨਹੀਂ। ਜਾਂ ਜਦੋਂ ਉਹ ਦੌੜ ਜਾਂਦਾ ਲੋਕ ਨਹੀਂ ਕਹਿਣਗੇ ਕਿ ਤੁਸੀਂ ਸਾਂਭ ਨਹੀਂ ਪਾਉਂਦੇ ਆਪਣਾ ਬੰਦਾ, ਦੂਜਾ ਲਿਆਉਂਦਾ ਹੀ ਕਿਉਂ ਜੇ ਉਹਦੇ ਕੋਲ ਸਾਂਭਿਆ ਨਹੀਂ ਜਾਂਦਾ ਤੁਹਾਨੂੰ। ਅੱਜ ਦੇਖੋ ਉੱਧਰ ਚਲ ਗਿਆ ਉਹ ਬੰਦਾ, ਬਾਹਰ ਨਿਕਲ ਕੇ ਇਹ ਕਹਿੰਦਾ ਆ ਕਿ ਮੈਂ ਕਦੋਂ ਗਿਆ ਸੀ ਇਹਨਾਂ ਦੇ ਕੋਲ, ਇਹ ਦੋਨੋਂ ਮੁੱਖ ਮੰਤਰੀ ਆਏ ਸੀ ਮੇਰੇ ਕੋਲ ਕਿਉਂਕਿ ਇਹਨਾਂ ਦੇ ਕੋਲ ਬੰਦਾ ਹੈ ਨਹੀਂ, ਇਹ ਇਹਨਾਂ ਨੂੰ ਪਤਾ ਸੀ ਮੈਂ ਸੀਟ ਕੱਢ ਸਕਦਾ ਤਾਂ ਕਰਕੇ ਮੇਰੇ। ਵੈਸੇ ਇੱਦਾਂ ਦੀ ਪਾਰਟੀ ਦੇ ਲੀਡਰਾਂ ਨਾਲ ਇੱਦਾਂ ਹੀ ਹੋਣਾ ਚਾਹੀਦਾ, ਕਾਰਨ ਤੁਸੀਂ ਜਦ ਉਹ ਤੁਹਾਡੀ ਪਾਰਟੀ ਜੁਆਇਨ ਕਰਦਾ ਹੈ ਔਰ ਤੁਸੀਂ ਉਹਨੂੰ ਮਨਾ ਕੇ ਲਿਆਉਂਦੇ ਹੋ ਤਦ ਉਹ ਗੱਦਾਰ ਨਹੀਂ ਸੀ, ਅੱਜ ਤੁਸੀਂ ਉਹਨੂੰ ਗੱਦਾਰ ਦੇ ਪੋਸਟਰ ਲਾ ਰਹੇ ਹੋ। ਇਹ ਸਵਾਲ ਤਾਂ ਲੋਕਾਂ ਦੇ ਵਿੱਚ ਵੀ ਹੈਗਾ, ਹਾਲਾਂਕਿ ਸੁਸ਼ੀਲ ਰਿੰਕੂ ਨੂੰ ਕੋਈ ਬਹੁਤਾ ਫਾਇਦਾ ਹੁੰਦਾ ਨਜ਼ਰ ਨਹੀਂ ਆ ਰਿਹਾ ਇਸ ਸਾਰੀ ਘਟਨਾਕ੍ਰਮ ਤੋਂ ਬਾਅਦ, ਲੇਕਿਨ ਆਮ ਆਦਮੀ ਪਾਰਟੀ ਵੀ ਘੱਟ ਤੋਂ ਘੱਟ ਜਲੰਧਰ ਦੇ ਵਿੱਚ ਉਹਨਾਂ ਦੀ ਜਿੱਤ ਮੁਸ਼ਕਿਲ ਹੁੰਦੀ ਜਾ ਰਹੀ ਹੈ, ਔਰ ਜਿਸ ਤਰੀਕੇ ਨਾਲ ਕੈਂਡੀਡੇਟ ਤਲਾਸ਼ ਦੇ ਵਿੱਚ ਹਜੇ ਵੀ ਉਹ ਦੂਜੀ ਪਾਰਟੀਆਂ ਵੱਲ ਤੱਕ ਰਹੀ ਹੈ ਅਤੇ ਫਿਰ ਤੁਹਾਡਾ ਜ਼ਮੀਨੀ ਪੱਧਰ ਦੇ ਉੱਤੇ ਕੀ ਹੈਗਾ। ਇੱਥੇ ਹੁਣ ਤਾਂ ਨਹੀਂ ਆਉਣਗੇ ਨਾ ਸਾਰੇ ਮੰਤਰੀ,
ਉਹ ਤੇ 5 6 ਤੇ ਤੁਸੀਂ 5 ਤੇ ਉਦਾਂ ਹੀ ਝੋਂਕ ਤੇ ਤੁਸੀਂ ਇਸ ਨਹਿਰੀ ਦੇ ਵਿੱਚ ਹੈ ਜਿਹੜੀ ਲੜਾਈ ਦੇ ਵਿੱਚ 6ਵਾਂ ਇਧਰ ਆਉਣ ਦੀ ਤਿਆਰੀ ਚੱਲਦੀ 6ਵਾਂ ਇਧਰ ਆਉਣ ਨੂੰ ਤਿਆਰੀ ਦੇ ਤੇ ਮੁੱਖ ਮੰਤਰੀ ਹੁਣ ਜਦ ਕਹਿੰਦੇ ਸੀਗੇ ਪਿਛਲੇ ਜੀਵਨੀ ਚੋਣਾਂ ਦੇ ਵਿੱਚ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਤੁਸੀਂ ਇੱਕ ਵਾਰ ਰਿੰਕੂ ਨੂੰ ਭੇਜੋ ਮੈਂ ਵੀ ਪਾਰਲੀਮੈਂਟ 'ਚ ਰਿਹਾ ਤੇ ਮੇਰੇ ਬਾਅਦ ਰਿੰਕੂ ਇੱਕੋ ਹੀ ਐਮਪੀ ਹੋਣਾ ਹੈ ਔਰ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਤੋਂ ਪੈਸੇ ਪੂਸੇ ਲੈ ਕੇ ਆਉਣੇ ਹੁੰਦੇ ਨਾ ਉਹ ਸਾਰਾ ਕੁਝ ਮੈਂ ਰਿੰਕੂ ਨੂੰ ਸਿਖਾ ਦੂੰਗਾ ਔਰ ਇੱਕ ਉਹ ਪਾਸਵਰਡ ਵੀ ਦੇ ਦੂੰਗਾ ਜਿਸ ਪਾਸਵਰਡ ਦੇ ਰਾਹੀਂ ਉੱਥੋਂ ਪੈਸੇ ਆਉਂਦੇ ਨੇ ਹੁਣ ਦੇ ਦਿੱਤਾ ਹੋਏਗਾ ਰਿੰਕੂ ਨੂੰ ਰਿੰਕੂ ਪਾਸਵਰਡ ਨਾਲ ਹੀ ਲੈ ਕੇ ਚਲਾ ਗਿਆ ਉਹਨੂੰ ਪਾਸਵਰਡ ਦੀ ਹੁਣ ਲੋੜ ਹੀ ਨਹੀਂ ਹੈ ਕੇਂਦਰ ਦੇ ਵਿੱਚ ਤਾਂ ਸੱਤਾ ਹੈ ਹੁਣ ਤਾਂ ਸਿੱਧੀ ਅਗਲਾ ਦਰਵਾਜ਼ਾ ਖੋਲ ਕੇ ਕਹਿੰਦਾ ਅੰਦਰ ਆ ਪਾਸਵਰਡ ਲਾਉਣ ਦੀ ਲੋੜ ਨਹੀਂ ਇਹ ਵੀ ਤੁਸੀਂ ਕੁਝ ਜ਼ਿਆਦਾ ਕਹਿ ਗਏ ਹੁਣ ਅਗਰ ਰਿੰਕੂ ਹੋਣਾ ਇਲੈਕਸ਼ਨ ਨਹੀਂ ਜਿੱਤਦੇ ਤੁਸੀਂ ਇਸ ਤੋਂ ਪਹਿਲੇ ਵੀ ਤੇ ਜੀਵਨੀ ਚੋਣਾਂ ਦੇ ਵਿੱਚ ਭਾਜਪਾ ਦਾ ਕੈਂਡੀਡੇਟ ਰਿੰਕੂ ਅਟਵਾਲੀ ਸੀ ਨਾ ਉਹ ਵੀ ਰਿੰਕੂ ਹੀ ਸੀਗਾ ਕਿੱਥੇ ਲੱਭਦਾ ਰਿੰਕੂ ਪੁੱਛਦੀ ਅੱਜ ਕੱਲ੍ਹ ਭਾਜਪਾ ਹਾਰੇ ਹੋਏ ਕੈਂਡੀਡੇਟ ਨੂੰ ਤੇ ਰਿੰਕੂ ਉਹਨਾਂ ਨੂੰ ਪਿਛਲੇ ਰਿੰਕੂ ਉਹਨਾਂ ਨੂੰ ਤੋਂ ਕੁਝ ਪੁੱਛ ਲੈਂਦੇ ਕਿ ਵੀ ਰਿੰਕੂ ਉਹਨਾਂ ਜੀ ਤੁਸੀਂ ਅੱਜ ਸਿਟਿੰਗ ਐਮਪੀ ਹੋ ਤੇ ਤੁਹਾਡੀ ਮਾੜੀ ਮੋਟੀ ਜੀ ਇੱਜ਼ਤ ਹੈਗੀ ਹੈ ਜੇ ਤੁਸੀਂ ਪੁਰਾਣੇ ਰਿੰਕੂ ਬਣ ਗਏ ਜਿੱਦਾਂ ਪਹਿਲਾਂ ਰਿੰਕੂ ਸੀਗਾ ਫਿਰ ਤੁਸੀਂ ਕਿੱਥੇ ਹੋ ਰਿੰਕੂ ਨੂੰ ਪੁੱਛੋ ਜਾ ਕੇ ਅੱਜ ਕੱਲ੍ਹ ਕਿ ਭਾਜਪਾ ਨੇ ਜਿਹੜੇ ਮੋਢੇ ਤੇ ਚੱਕਿਆ ਸੀਗਾ ਜੀਵਨੀ ਚੋਣਾਂ ਦੇ ਵਿੱਚ ਅੱਜ ਥੱਲੇ ਥੱਲੋਂ ਇੱਕ ਉਹਨੂੰ ਪੁਚਕਾਰਦੇ ਵੀ ਨਹੀਂ ਬਿਲਕੁਲ ਹੁਣ ਇਦਾਂ ਦੇ ਹਾਲਾਤ ਦੇ ਵਿੱਚ ਚਲੋ ਹੁਣ ਰਵਨੀਤ ਬਿੱਟੂ ਹੋਣਾ ਰਿੰਕੂ ਹੋਣਾ ਇਹ ਸਾਰੇ ਜਾ ਤੇ ਰਹੇ ਨੇ ਜਿੱਤ ਗਏ ਤੇ ਬੱਲੇ ਬੱਲੇ ਜੇ ਹਾਰ ਗਏ ਇਹ ਕਿਹੜੇ ਹਰਦੀਪ ਪੁਰੀ ਹੈਗੇ ਨੇ ਇਹ ਕਿਹੜੇ ਜੇਟਲੀ ਸਾਹਿਬ ਹੈਗੇ ਨੇ ਜਿਹੜੇ ਹਾਰਨ ਤੋਂ ਬਾਅਦ ਵੀ ਅਗਲੇ ਮੰਤਰੀ ਬਣਾ ਦਿੰਦੇ ਨੇ ਤੇ ਇਸ ਕਰਕੇ ਚਲੋ ਗੱਲ ਤੇ ਆਪਾਂ ਕਿਸੇ ਦੇ ਹਾਰਨ ਦੀ ਨਾ ਹੀ ਕਰੀਏ ਤੇ ਜ਼ਿਆਦਾ ਬੈਟਰ ਹੈਗਾ ਅਸੀਂ ਤੇ ਸਾਰਿਆਂ ਦੀ ਜਿੱਤ ਦੀ ਕਾਮਨਾ ਕਰਦੇ ਹਾਂ ਕਿਉਂਕਿ ਸਾਡਾ ਕੰਮ ਹੀ ਹੈ ਸਾਰੇ ਜਿੱਤਣੇ ਨਹੀਂ ਆ ਇਹ ਸਾਰੇ ਜਿੱਤਣੇ ਨਹੀਂ ਜਿੱਤਣਾ ਤਾਂ ਇੱਕ ਨੇ ਜਿੰਨੀਆਂ ਪਾਰਟੀਆਂ ਦੇ ਵੀ ਕੈਂਡੀਡੇਟ ਖੜੇ ਹੋਣਗੇ ਪਰ ਇੰਨਾ ਜ਼ਰੂਰ ਹੈ ਕਿ ਭਾਈ ਆਪਣੇ ਵੱਲੋਂ ਜ਼ੋਰ ਤਾਂ ਸਾਰੇ ਲਾਉਣਗੇ ਆਮ ਆਦਮੀ ਪਾਰਟੀ ਵੀ ਪੂਰਾ ਜ਼ੋਰ ਲਾਏਗੀ 13-0 ਦਾ ਸੁਪਨਾ ਭਗਵੰਤ ਮਾਨ ਹੋਰਾਂ ਦਾ ਪੂਰਾ ਕਰਨਾ ਆ ਹੁਣ ਸੰਦੀਪ ਪਾਠਕ ਹੋਰਾਂ ਨੇ ਦਾਵਾ ਵੱਡਾ ਕਰਤਾ ਭਗਵੰਤ ਮਾਨ ਹੋਰਾਂ ਨੇ ਉਹਨੂੰ ਪੂਰਾ ਕਿੱਦਾਂ ਕਰਨਾ ਔਰ ਖਾਸ ਤੌਰ ਤੇ ਇਹ ਉਲਾਮਾ ਰਹਿਣਾ ਆ ਆਮ ਆਦਮੀ ਪਾਰਟੀ ਦੇ ਸਿਰ ਤੇ ਕਿ ਜੇ ਸੀਟ ਭਗਵੰਤ ਮਾਨ ਕੋਲ ਸੰਗਰੂਰ ਵਾਲੀ ਸੀ ਬਚੀ ਉਹ ਨਹੀਂ ਤੇ ਜੇ ਆਹ ਸੀਟ ਆਈ ਹੈ ਜਲੰਧਰ ਵਾਲੀ ਜੇ ਇੱਥੇ ਵੀ ਕਿਤੇ ਹਾਲਾਤ ਇੱਧਰ ਉੱਧਰ ਹੁੰਦੇ ਆ ਤੇ ਇਹ ਰਹਿਣਾ ਕਿ ਭਾਈ ਆਪਣੀਆਂ ਸੀਟਾਂ ਬਚਾ ਕੇ ਨਹੀਂ ਰੱਖਦੇ ਜੇ ਜਿੱਤ ਜਾਂਦੇ ਆ ਪੰਜਾਬ ਦੇ ਵਿੱਚ 4-2014 ਦੇ ਵਿੱਚ ਤੇ ਉਹਦੇ 'ਚੋਂ 2 ਤੁਹਾਡੇ ਨਾਲੋਂ ਨਿਖੜ ਜਾਂਦੇ ਆ ਤਾਂ ਸਾਂਭਿਆ ਕੀ ਆ ਤੁਸੀਂ ਤੇ ਇਹ ਗੱਲਾਂ 27 ਤੱਕ ਜਾਣਗੀਆਂ ਤੰਗ ਕਰਨਗੀਆਂ ਆਮ ਆਦਮੀ ਪਾਰਟੀ ਫਿਲਹਾਲ ਇਹਦੇ ਮੁਕਾਬਲਤਨ ਆਮ ਆਦਮੀ ਪਾਰਟੀ ਜਿੱਥੇ ਇਹ ਭੜਥੂ ਵਾਲੀ ਸਥਿਤੀ ਦੇ ਵਿੱਚ ਹੈ ਉੱਥੇ ਕਾਂਗਰਸ ਦੇ ਅੰਦਰ ਇੱਕ ਵੱਡਾ ਦਾ ਖੇਡਣ ਦੀ ਤਿਆਰੀ ਘਾਟੇ ਪੂਰੇ ਕਰਨ ਦੀ ਤਿਆਰੀ ਉਹਦੀਆਂ ਕੰਸੂਆਂ ਨਿਕਲ ਕੇ ਆ ਰਹੀਆਂ ਨੇ ਹਾਲਾਂਕਿ ਕਾਂਗਰਸੀਆਂ ਦੇ ਬਾਰੇ ਇਹ ਵੀ ਮਾਮਲਾ ਚਰਚਾ 'ਚ ਰਹਿੰਦਾ ਆ ਕਿ ਕਾਂਗਰਸੀ ਇਕੱਠੇ ਹੋ ਕੇ ਨਹੀਂ ਤੁਰਦੇ ਇਹਨਾਂ ਦੇ ਰਾਹ ਵੱਖਰੇ ਵੱਖਰੇ ਹੁੰਦੇ ਹੁਣ ਇਹ ਕਿਹੜਾ ਦਾ ਲਾ ਰਹੇ ਨੇ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਚਰਚੇ ਚੱਲ ਰਹੇ ਨੇ ਨਿੱਕੇ ਜਿੰਨੇ ਵਿਰਾਮ ਤੋਂ ਬਾਅਦ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਕਾਂਗਰਸ ਦੇ ਵਿੱਚ ਇਸ ਸਮੇਂ ਬੜੀ ਅਜੀਬ ਸਥਿਤੀ ਹੈ ਜਿੱਥੇ ਕਾਂਗਰਸੀ ਵੱਡੇ ਵੱਡੇ ਜਿਹੜੇ ਆ ਉਹ ਦਿੱਲੀ ਡੇਰੇ ਲਾ ਕੇ ਬੈਠੇ ਆ ਉੱਥੇ ਹੀ ਇੱਧਰ ਪੰਜਾਬ ਦੇ ਵਿੱਚ ਇੱਕ ਨਵੀਂ ਖੇਡ ਚੱਲਦੀ ਪਈ ਹੈ ਸ਼੍ਰੀ ਅਨੰਦਪੁਰ ਸਾਹਿਬ ਜਿੱਥੋਂ ਮਨੀਸ਼ ਤਿਵਾੜੀ ਕਾਂਗਰਸ ਦੇ ਸਿਟਿੰਗ MP ਨੇ ਕਹਿੰਦੇ ਜੀ ਉਹ ਚੱਲੇ ਆ ਚੰਡੀਗੜ੍ਹ ਜਾਂ ਲੁਧਿਆਣਾ ਹੁਣ ਉਹ ਸੀਟ ਖਾਲੀ ਹੁੰਦੀ ਹੈ ਤੇ ਇੱਥੋਂ ਚੋਣ ਕੌਣ ਲੜੂਗਾ ਕਹਿੰਦੇ ਜੀ ਚਰਚਾ ਚੱਲ ਪਈ ਰਾਣਾ ਗੁਰਜੀਤ ਸਿੰਘ ਦੀ ਭਾਸਕਰ ਸਾਹਿਬ ਇਹਦੇ ਤੋਂ ਗਾਂ ਇੱਕ ਕਦਮ ਹੋਰ ਤੁਰਨ ਲੱਗ ਪਈ ਆ ਗੱਲ ਕਹਿੰਦੇ ਰਾਣਾ ਗੁਰਜੀਤ ਨਹੀਂ ਰਾਣਾ ਗੁਰਜੀਤ ਹੋਰਾਂ ਦਾ ਬੇਟਾ ਰਾਣਾ ਇੰਦਰ ਪ੍ਰਤਾਪ ਜਿਹੜਾ ਆਜ਼ਾਦ MLA ਹੈਗਾ ਆ ਸੁਲਤਾਨਪੁਰ ਲੋਧੀ ਤੋਂ ਉਹ ਆ ਰਿਹਾ ਕਾਂਗਰਸ ਦੀ ਟਿਕਟ ਦੇ ਉੱਤੇ ਕੱਲ ਜਦ ਰਾਣਾ ਗੁਰਜੀਤ ਸਿੰਘ ਜਲੰਧਰ ਦੇ 2 MLAਆਂ ਦੇ ਨਾਲ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਜਨਮ ਦਿਨ ਦੇ ਵਿੱਚ ਕੇਕ ਲੈ ਕੇ ਗਏ ਸੀ ਔਰ ਉਸ ਕੇਕ ਦੇ ਵਿੱਚ ਲਿਖਿਆ ਹੋਇਆ ਸੀ ਸਾਡਾ ਚੰਨੀ ਜਲੰਧਰ ਉਸ ਤੋਂ ਬਾਅਦ ਕੁਛ ਅੰਦਾਜ਼ਾ ਜਿਹਾ ਤੇ ਹੋ ਰਿਹਾ ਸੀਗਾ ਕਿ ਵੀ ਨਹੀਂ ਰਾਣਾ ਗੁਰਜੀਤ ਸਿੰਘ ਚੰਨੀ ਉਹਨਾਂ ਦੇ ਬਰਥਡੇ ਦੇ ਉੱਤੇ ਸਪੈਸ਼ਲੀ ਚੇਚੇ ਤੌਰ ਤੇ ਕਿਉਂ ਗਏ ਨੇ ਉਹ ਵੀ 2 MLA ਲੈ ਕੇ ਔਰ ਜਦੋਂ ਮੀਡੀਆ ਨਾਲ ਗੱਲ ਕਰ ਰਹੇ ਸੀ ਨਾ ਦੇਖੋ ਜੀ ਕਹਿੰਦਾ 2 ਅਸੀਂ ਦੇ ਕੇ ਆਏ ਹਾਂ 2 ਲੈ ਕੇ ਚੱਲੇ ਹਾਂ ਯਾਨੀ 2 ਦੇਣ ਆਏ ਹਾਂ ਅਤੇ 2 ਲਾਵਾਂਗੇ ਯਾਨੀ 2 ਕੌਨਸਟੀਚੁਐਂਸੀਜ਼ ਦੇ ਵਿੱਚ ਉਹ ਕਿਸੇ ਨਾ ਕਿਸੇ ਜਗ੍ਹਾ ਅਨੰਦਪੁਰ ਸਾਹਿਬ ਕਿਉਂਕਿ ਚਮਕੌਰ ਸਾਹਿਬ ਜਿੱਥੇ ਚੰਨੀ ਉਹਨਾਂ ਰਹਿੰਦੇ ਨੇ ਔਰ ਉਹਨਾਂ ਦਾ ਘਰ ਹੈਗਾ ਉਹ ਆਉਂਦੀ ਹੈ ਕੌਨਸਟੀਚੁਐਂਸੀ ਅਨੰਦਪੁਰ ਸਾਹਿਬ ਦੇ ਵਿੱਚ ਔਰ ਅਨੰਦਪੁਰ ਸਾਹਿਬ ਦੇ ਉੱਤੇ ਰਾਣਾ ਗੁਰਜੀਤ ਸਿੰਘ ਉਹਨਾਂ ਦੀ ਨਜ਼ਰ ਕਾਫੀ ਟਾਈਮ ਤੋਂ ਸੀਗੀ ਹਾਲਾਂਕਿ ਵੱਖ ਵੱਖ ਪਾਰਟੀਆਂ ਦੀ ਉਹਨਾਂ ਦੇ ਬਾਰੇ 'ਚ ਗੱਲ ਚੱਲਦੀ ਸੀ ਵੀ ਫਲਾਣੀ ਪਾਰਟੀ ਦੇ ਸੰਪਰਕ 'ਚ ਨੇ ਅਤੇ ਸੱਤਾਧਾਰੀ ਪਾਰਟੀ ਦੇ ਨਾਲ ਵੀ ਉਹ ਸੰਪਰਕ 'ਚ ਨੇ ਔਰ ਰਾਣਾ ਇੰਦਰ ਸਿੰਘ ਉਹਨਾਂ ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੀ ਤਾਰੀਫ ਕਰਦੇ ਹੋਏ ਦੇਖੇ ਗਏ ਸੀ ਲੋਕਾਂ ਨੇ ਔਰ ਸਾਡੇ ਵਰਗੇ ਲੋਕਾਂ ਨੇ ਅੰਦਾਜ਼ਾ ਲਾ ਲਿਆ ਕਿ ਵੀ ਨਹੀਂ ਆਹ ਤਾਂ ਚੱਲੇ ਆਮ ਆਦਮੀ ਪਾਰਟੀ ਵੱਲ
हुण गल निकल के आई है कि उन्हां दी गल अपनी ही कांग्रेस पार्टी दे विच गल बनदी नज़र आ रही है और शुरू विच जद गल ऐ उड्डी तद ऐ लगदा सीगा कि राणा गुरजीत सिंह ਉਹ ਐਮ ਪੀ ਦੇ ਇਲੈਕਸ਼ਨ ਲੜਨਗੇ ਐਤਕੀ ਕਾਂਗਰਸ ਦੀ ਟਿਕਟ ਦੇ ਉੱਤੇ ਆਨੰਦਪੁਰ ਸਾਹਿਬ ਤੋਂ ਜਾਂ ਫਿਰ ਖਡੂਰ ਸਾਹਿਬ ਤੋਂ ਲੇਕਿਨ ਹੁਣ ਗੱਲ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਜਦ ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਦਾ ਜਿਹੜੇ ਸੁਲਤਾਨਪੁਰ ਲੋਧੀ ਤੋਂ ਰਾਣਾ ਜੀ ਦੇ ਪੁੱਤਰ ਔਰ ਇੰਡੀਪੈਂਡੈਂਟ ਐਮ ਐਲ ਏ ਹੈਗੇ ਨੇ ਉਹਨਾਂ ਨੇ ਇਸ ਗੱਲ ਦਾ ਇੰਡੀਕੇਸ਼ਨ ਦੇ ਦਿੱਤਾ ਕਿ ਵੀ ਐਤਕੀ ਉਹਨਾਂ ਦੇ ਪਿਤਾ ਨਹੀਂ ਉਹ ਲੜਨਗੇ ਇਲੈਕਸ਼ਨ ਔਰ ਉਹ ਕਹਿੰਦੇ ਪਿਤਾ ਦੀ ਉਮਰ ਹੋ ਗਈ ਹੈ ਹੁਣ ਉਹਨਾਂ ਦੀ ਐਸ਼ ਕਰਨ ਦੀ ਉਮਰ ਹੈਗੀ ਹੈ ਆਰਾਮ ਕਰਨ ਦੀ ਉਮਰ ਹੈਗੀ ਹੈ ਅਤੇ ਅਸੀਂ ਮੈਂ ਹੁਣ ਉਹਨਾਂ ਆਪਣੇ ਮੋਢੇ 'ਤੇ ਬੋਝ ਲਊਂਗਾ ਔਰ ਹੁਣ ਇੱਦਾਂ ਦੀ ਅਟਕਲਾਂ ਵੀ ਲੱਗ ਰਹੀ ਹੈ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਕਾਂਗਰਸ ਜੁਆਇਨ ਕਰਕੇ ਉਹ ਕੈਂਡੀਡੇਟ ਹੋਣਗੇ ਕਾਂਗਰਸ ਦੇ ਆਨੰਦਪੁਰ ਸਾਹਿਬ ਤੋਂ ਔਰ ਆਨੰਦਪੁਰ ਸਾਹਿਬ ਦੇ ਸਿਟਿੰਗ ਐਮ ਪੀ ਉਹਨਾਂ ਦੀ ਸ਼ਿਫਟਿੰਗ ਲੁਧਿਆਣੇ ਜਾਂ ਫਿਰ ਚੰਡੀਗੜ੍ਹ ਹੋ ਸਕਦੀ ਹੈ ਔਰ ਲੁਧਿਆਣੇ ਦੇ ਚਾਂਸਿਸ ਉਹਨਾਂ ਦੇ ਜ਼ਿਆਦਾ ਹੈ ਕਿਉਂਕਿ ਚੰਡੀਗੜ੍ਹ ਦੇ ਵਿੱਚ ਪਵਨ ਕੁਮਾਰ ਬਾਂਸਲ ਆਲਰੇਡੀ ਜੁਰਾਬਾ ਜੁਰਬਾ ਪਾ ਕੇ ਤਿਆਰ ਖੜ੍ਹੇ ਨੇ ਯਾਨੀ ਹੁਣ ਜਿਹੜੇ ਆਨੰਦਪੁਰ ਸਾਹਿਬ ਦੇ ਐਮ ਪੀ ਜਿਹੜੇ ਮਨੀਸ਼ ਤਿਵਾਰੀ ਨੇ ਉਹ ਜਲੰਧਰ ਦੇ ਵਿੱਚ ਉਹਨਾਂ ਦੀ ਲੜਾਈ ਹੋਏਗੀ ਐਤਕੀ ਰਵਨੀਤ ਬਿੱਟੂ ਉਹਨਾਂ ਨਾਲ ਜਿਹੜੇ ਕਦੀ ਉਹਨਾਂ ਦੇ ਦੋਸਤ ਸੀਗੇ ਅੱਜ ਸ਼ਰੀਕ ਹੈਗੇ ਨੇ ਹੁਣ ਇਹਨਾਂ ਸ਼ਰੀਕਾਂ ਦੀ ਲੜਾਈ ਦੇ ਵਿੱਚ ਬਾਜੀ ਕੌਣ ਮਾਰ ਕੇ ਜਾਂਦਾ ਹੈ ਔਰ ਜਿਸ ਤਰੀਕੇ ਨਾਲ ਰਵਨੀਤ ਸਿੰਘ ਬਿੱਟੂ ਉਹਨਾਂ ਕਾਂਗਰਸ ਦੀ ਨਿਖੇਧੀ ਕਰ ਰਹੇ ਨੇ ਭਾਜਪਾ ਜੁਆਇਨ ਕਰਨ ਤੋਂ ਪਹਿਲੇ ਮੈਨੂੰ ਤਾਂ ਲੱਗਦਾ ਕਿ 15 ਸਾਲ ਦੇ ਵਿੱਚ ਜੇ ਐਮ ਪੀ ਟੈਨਿਓਰਸ਼ਿਪ ਉਹਨਾਂ ਨੇ ਕਾਂਗਰਸ ਦੀ ਟਿਕਟ ਦੇ ਉੱਤੇ ਮਤਲਬ ਇੱਕ ਤਰੀਕੇ ਨਾਲ ਬਿਤਾਈ ਉਹਦੇ ਵਿੱਚ ਉਹਨਾਂ ਨੂੰ ਸ਼ਾਇਦ ਕਾਂਗਰਸ ਦੀ ਕੋਈ ਵੀ ਖਾਸ ਗੱਲ ਨਹੀਂ ਨਜ਼ਰ ਆਈ ਬਸ ਇੱਕ ਗੱਲ ਜ਼ਰੂਰ ਕਹਿੰਦੇ ਰਾਣੇ ਗੁਰਜੀਤ ਦੀ ਗੱਲ ਮੈਂ ਰੱਖਣੀ ਆ ਤੇ ਰਾਣਾ ਇੰਦਰ ਪ੍ਰਤਾਪ ਕਾਂਗਰਸ ਨੂੰ ਬੜਾ ਮੁਆਫਕ ਬੈਠਣਾ ਇਹਦਾ ਕਾਂਗਰਸ ਨੂੰ ਇਸ ਕਰਕੇ ਮੁਆਫਕ ਬੈਠਣਾ ਨੰਬਰ 1 ਉਹਨਾਂ ਦਾ 1 ਐਮਐਲਏ ਦੌੜਿਆ ਆਮ ਆਦਮੀ ਪਾਰਟੀ 'ਚ ਗਿਆ 1 ਆਜ਼ਾਦ ਐਮਐਲਏ ਉਹਨਾਂ ਦੇ ਵਿੱਚ ਸ਼ਾਮਲ ਹੋ ਜਾਣਾ ਕਿਉਂਕਿ ਜੇ ਰਾਣਾ ਇੰਦਰ ਪ੍ਰਤਾਪ ਕਿਉਂਕਿ ਰਾਣਾ ਇੰਦਰ ਪ੍ਰਤਾਪ ਲਈ ਰਾਣਾ ਗੁਰਜੀਤ ਜਿੱਡਾ ਟਿੱਲ ਦਾ ਜ਼ੋਰ ਲਾਉਂਦੇ ਆ ਨਾ ਉਹ ਆਪਣੇ ਲਈ ਲਾਉਣ ਨਾ ਲਾਉਣ ਪਰ ਆਪਣੇ ਪੁੱਤ ਨੂੰ ਜਿਤਾਉਣ ਲਈ ਹਰ ਹੀਲਾ ਵਸੀਲਾ ਜਿਹੜਾ ਉਹ ਵਰਤਣਗੇ ਸੁਲਤਾਨਪੁਰ ਲੋਧੀ ਤੋਂ ਉਹਨਾਂ ਨੇ ਆਪਣੇ ਪਾਰਟੀ ਦਾ ਕੈਂਡੀਡੇਟ ਹਰਵਾ ਤਾ ਆਪਣਾ ਪੁੱਤ ਜਿਤਾ ਤਾ ਔਰ ਦਾਅਵੀ ਨਾ ਜਿਤਾਇਆ ਤੇ ਜੇ ਇਹ ਚੀਜ਼ਾਂ ਹੁੰਦੀਆਂ ਨਤੀਜੇ ਕੀ ਆਉਂਦੇ ਸਾਨੂੰ ਨਹੀਂ ਪਤਾ ਇਹ ਕੈਫੇ ਆ ਜੇ ਕਿ ਜੇ ਉੱਥੋਂ ਉਹ ਰਾਣਾ ਇੰਦਰ ਪ੍ਰਤਾਪ ਕੱਢ ਜਾਂਦੇ ਸੁਲਤਾਨਪੁਰ ਦੀ ਸੀਟ ਖਾਲੀ ਹੋ ਗਈ ਕਾਂਗਰਸ ਉੱਥੋਂ ਫਿਰ ਆਪਣਾ ਕੋਈ ਕੈਂਡੀਡੇਟ ਉਤਾਰ ਕੇ ਮੈਦਾਨ ਦੇ ਵਿੱਚ ਰਾਣਾ ਇੰਦਰ ਪ੍ਰਤਾਪ ਦੀ ਸੀਟ ਹੋਣੀ ਫਿਰ ਗੁਰਜੀਤ ਹੋਰੀ ਉੱਥੇ ਜ਼ੋਰ ਤਾਂ ਲਾਉਣਗੇ ਜੇ ਆਪਣੇ ਪੁੱਤ ਲਈ ਕੱਢ ਸਕਦੇ ਆਜ਼ਾਦ ਕੈਂਡੀਡੇਟ ਤੇ ਪਾਰਟੀ ਲਈ ਨਾ ਕੱਢਣਗੇ ਕੀ ਇਹਦੀ ਕੀ ਗਰੰਟੀ ਹੈ ਕਿਉਂਕਿ ਤੀਜਾ ਰਾਣਾ ਸੁਲਤਾਨਪੁਰ ਲੋਧੀ ਤੋਂ ਨਹੀਂ ਲੜੇਗਾ ਕਿਉਂਕਿ ਰਾਣਾ ਪਰਿਵਾਰ ਤੋਂ ਆਲਰੇਡੀ 2 ਮਹਿਲਾਵਾਂ ਉਹ ਆਲਰੇਡੀ ਐਮਐਲਏ ਰਹਿ ਚੁੱਕੀਆਂ ਉਹਨਾਂ ਦੀ ਸਾਲੀ ਤੇ ਉਹਨਾਂ ਦੀ ਧਰਮ ਪਤਨੀ ਪਰ ਆਏਗਾ ਤਾਂ ਕਾਂਗਰਸ 'ਚ ਹੀ ਨਾ ਜਿਹੜਾ ਵੀ ਆਏਗਾ ਜਿਹੜਾ ਆਏਗਾ ਪਰ ਰਾਣਾ ਪਰਿਵਾਰ ਤੋਂ ਵੀ ਹੋ ਸਕਦਾ ਸੁਲਤਾਨਪੁਰ ਲੋਧੀ ਕਿਉਂਕਿ ਜਦ ਇੰਦਰ ਪ੍ਰਤਾਪ ਸਿੰਘ ਕਹਿ ਰਹੇ ਸੀ ਇਹ ਗੱਲ ਉਹ ਕਹਿੰਦੇ ਵੀ ਇਹ ਤੇ ਮੇਰੀ ਸੀਟ ਹੈਗੀ ਹੈ ਸੁਲਤਾਨਪੁਰ ਲੋਧੀ ਇਹਦੀ ਸੇਵਾ ਮੈਂ ਕਰਦਾ ਰਵਾਂਗਾ ਭਾਵੇਂ ਪਾਰਲੀਮੈਂਟਰੀ ਚੋਣਾਂ ਜਿੱਤਾਂ ਹਾਰਾਂ ਹੁਣ ਇਹ ਸਾਰੀ ਗੱਲਾਂ ਦੇ ਵਿੱਚ ਤੁਸੀਂ ਇਹ ਦੇਖੋ ਕਿ ਵੀ ਰਾਣਾ ਸਾਹਿਬ ਦੇ ਬੇਟੇ ਦੇ ਕਾਂਗਰਸ ਜੁਆਇਨ ਕਰਨ ਤੋਂ ਬਾਅਦ ਇੱਕ ਤਾਂ ਨਗ ਪੂਰੇ ਹੁੰਦੇ ਨੇ 18 ਦੇ 18 ਨਗ ਪੂਰੇ ਹੋ ਜਾਂਦੇ ਨੇ ਔਰ ਉਸ ਤੋਂ ਇਲਾਵਾ ਤੁਸੀਂ ਇਹ ਦੇਖੋ ਕਿ ਰਾਣਾ ਸਾਹਿਬ ਦੀ ਦਿਲ ਦੀ ਇੱਛਾ ਵੀ ਪੂਰੀ ਹੋ ਜਾਂਦੀ ਹੈ ਉਹ ਚਾਹੁੰਦੇ ਸੀਗੇ ਕਿ ਆਪਣੇ ਪੁੱਤਰ ਨੂੰ ਆਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਾਉਣਾ ਦੂਜੀ ਪਾਰਟੀਆਂ ਦੇ ਵਿੱਚ ਜਾਣ ਦਾ ਕਈ ਵਾਰ ਨਾ ਬੰਦੇ ਦਾ ਦਿਲ ਜਿਹਾ ਨਹੀਂ ਕਰਦਾ ਕਿਉਂਕਿ ਭਾਜਪਾ ਹਜੇ ਉਸ ਸਤਰ 'ਤੇ ਨਹੀਂ ਪਹੁੰਚੀ ਕਿ ਜਿੱਥੇ ਜਿੱਤ ਨਿਸ਼ਚਿਤ ਹੈ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਹਜੇ ਬਾਹਰ ਦੇ ਹੀ ਕੈਂਡੀਡੇਟ ਲਿਆਉਣ ਕਰਕੇ ਇਲਜ਼ਾਮਾਂ ਦੇ ਘੇਰੇ ਦੇ ਵਿੱਚ ਹੈਗੀ ਹੈ ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਜੇ ਰਾਣਾ ਗੁਰਜੀਤ ਉਹਨਾਂ ਦਾ ਮੁੰਡਾ ਕਾਂਗਰਸ ਦੀ ਟਿਕਟ ਦੇ ਉੱਤੇ ਇਲੈਕਸ਼ਨ ਲੜਦਾ ਹੈ ਤਾਂ ਫਿਰ ਉਹਨਾਂ ਦੇ ਇਲੈਕਸ਼ਨ ਲੜਨ ਦੇ ਸਟਾਈਲ ਦੇ ਨਾਲ ਦੂਜੇ ਕੈਂਡੀਡੇਟ ਪਹਿਲਾਂ ਹੀ ਘਬਰਾ ਜਾਂਦੇ ਗਰੇਵਾਲ ਸਾਹਿਬ ਕਹਿੰਦੇ ਨੇ ਜੀ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਵੋਟ ਪਾਉਣ ਤੋਂ ਪਹਿਲਾਂ ਕਿ ਉਮੀਦਵਾਰ ਕਿੱਦਾਂ ਦਾ ਆ ਉਹਦਾ ਪਿਛਲਾ ਰਿਕਾਰਡ ਦੇਖ ਲੈਣਾ ਚਾਹੀਦਾ ਆ ਇਹਦੇ ਤੋਂ ਇਲਾਵਾ ਲੱਖਾ ਸਿੰਘ ਹੋਰੀ ਕਹਿੰਦੇ ਨੇ ਜੀ ਦਲ ਬਦਲੂਆਂ ਨੂੰ ਲੋਕ ਚੰਗਾ ਸਬਕ ਸਿਖਾਉਣ ਇਹਨਾਂ ਲੀਡਰਾਂ ਦੀ ਜ਼ਰੂਰਤ ਨਾ ਪਵੇ ਇਹਦੇ ਤੋਂ ਇਲਾਵਾ ਇਹ ਵੀ ਪ੍ਰਗਟ ਸਿੰਘ ਰੰਧਾਵਾ ਹੋਰੀ ਕਹਿ ਰਹੇ ਨੇ ਕਿ ਆਪ ਨੇ ਆਪਣੇ ਇਗਨੋਰ ਕੀਤੇ ਅਤੇ ਬੇਗਾਨੇ ਆਪ ਨੂੰ ਇਗਨੋਰ ਕਰ ਰਿਹਾ ਰਿੰਕੂ ਦੇ ਸੰਦਰਭ ਦੇ ਵਿੱਚ ਟਿੱਪਣੀਆਂ ਪਏ ਬਿਲਕੁਲ ਇਸ ਸੰਦਰਭ ਦੇ ਵਿੱਚ ਜਿੰਨੀ ਕੁ ਤਿੱਖੀ ਟਿੱਪਣੀਆਂ ਆਪਾਂ ਕਰ ਚੁੱਕੇ ਨੇ ਔਰ ਉਸ ਤੋਂ ਇਲਾਵਾ 2 ਸਾਲ ਇਲੈਕਟ ਹੋਣ ਤੋਂ ਬਾਅਦ ਜੇ ਤੁਹਾਡੇ ਕੋਲ ਇਹੀ ਨਹੀਂ ਪਤਾ ਕਿਉਂਕਿ ਨਾ ਆਮ ਆਦਮੀ ਪਾਰਟੀ ਦੇ ਉੱਤੇ ਇਲਜ਼ਾਮ ਲੱਗਦਾ ਉਹਨਾਂ ਨੇ ਆਪਣੇ ਹੀ ਵੱਡੇ ਨਹੀਂ ਕੀਤੇ ਔਰ ਜਿਹੜੇ ਮਾੜੇ ਮੋਟੇ ਜੇ ਵੱਡੇ ਹੋਏ ਸੀ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਉਤਾਰਤਾ ਹੁਣ ਇਹ 5 ਮੰਤਰੀ ਉਤਾਰੇ ਨੇ 5 ਵਿੱਚੋਂ 2 ਦੀ ਤੇ ਗੱਲਾਂ ਕਿਸੇ ਵੀ ਜਗ੍ਹਾ ਵਿਨਿੰਗ ਕੰਬੀਨੇਸ਼ਨ ਦੇ ਵਿੱਚ ਆ ਹੀ ਨਹੀਂ ਰਹੀਆਂ ਬਾਕੀ 3 ਦੀ ਮਾੜੀ ਮੋਟੀ ਆਉਂਦੀ ਵੀ ਹੈ ਅਤੇ ਉਹ ਕਿੰਨਾ ਕੁ ਛਾਲ ਮਾਰ ਸਕਦੇ ਨੇ ਉਹਦਾ ਵੀ ਕੋਈ ਅੰਦਾਜ਼ਾ ਨਹੀਂ ਹੈਗਾ ਕਿਉਂਕਿ ਤੁਸੀਂ ਬਹੁਤੇ ਵੱਡੇ ਹੋਣ ਹੀ ਨਹੀਂ ਦਿੱਤੇ
हूँ जिथे राणा गुरजीत सिंह उन्हां दी आनंदपुर साहब की गल करते हैं उत्थे आम आदमी पार्टी ने मलविंदर सिंह कंग नूं उतारिया। कंग साहब बहुत वधिया बंदे हैगे ने, पर इलैक्शन लड़न की कला जो राणा साहब दे कोल हैगी, राणा गुरजीत उन्हां कोल हैगी है, वो कंग साहब कोल ते नहीं हैगी ना। हुण इदां दे हालात दे विच इलैक्शन हर नीति ते नीयत नाल जितया जांदा है, और उहदे विच तुहाडी पार्टी किन्ना कु एग्रैसिव हुंदी है, उह वी खास करके जद तुहाडे सुप्रीमो अंदर चले गए हुण। और एक पावर दस एक होर गल है भास्कर साहब कि नीति रणनीति तुहाडी धरी धराई रह जाती है, लोग एक फैसला कर लैन ना ते लोग उधर नूं हो तुरदे आ। हुण नीतियां रणनीतियां कितें प्रकाश सिंह बादल होरां दीआं घट सीगियां, कैप्टन अमरिंदर सिंह दीआं घट सीगियां, नवजोत सिद्धू बिक्रम मजीठिया इहनां दीआं रणनीतियां नीतियां कितें घट सीगियां। पुराने घाग आपणे आप नूं कहाउण वाले लीडर जिहड़े सी धरियां धराईआं रहि गईआं। डॉक्टर एस के खुल्लर होरी कहिंदे आ कि अगर राणा गुरजीत जां उहनां दे बेटे नूं आनंदपुर साहब तों उम्मीदवार बनाया गया ਤਾਂ ਕੀ ਹੋ ਸਕਦਾ ਹੈ ਕਿ ਜਲੰਧਰ ਵਾਲੀ ਸੀਟ 'ਤੇ ਰਾਣਾ ਰਿੰਕੂ ਆਪਣੇ ਚੇਲੇ ਦੀ ਮਦਦ ਕਰਨਗੇ, ਅਤੇ ਜੇ ਚੰਨੀ ਤੋਂ ਮਦਦ ਮੰਗਦੇ ਆ ਤਾਂ ਇੱਥੇ ਰਿੰਕੂ ਦੀ ਕਿੱਦਾਂ ਮਦਦ ਕਰ ਜਾਣਗੇ? ਦੇਖੋ ਇਹ ਚੇਲੇ ਚੂਲੇ ਉੱਦਾਂ ਹੀ ਹੁੰਦੇ ਨੇ, ਹਾਲਾਂਕਿ ਰਾਣਾ ਗੁਰਜੀਤ ਉਹਨਾਂ ਨੇ ਸੁਸ਼ੀਲ ਰਿੰਕੂ ਉਹਨਾਂ ਦੇ ਪਾਲਾ ਬਦਲਣ ਤੋਂ ਬਾਅਦ ਪਬਲੀਕਲੀ ਕਦੀ ਵੀ ਉਹਨੂੰ ਆਪਣਾ ਚੇਲਾ ਨਹੀਂ ਕਿਹਾ, ਉਹ ਕਹਿੰਦੇ ਨਹੀਂ ਮੰਨੀ ਮੇਰੀ, ਚਲਾ ਗਿਆ, ਜ਼ਬਰਦਸਤੀ ਹੈ। ਪਰ ਰਾਣਾ ਗੁਰਜੀਤ ਉਹਨਾਂ ਪੋਲੀਟਿਕਸ ਕਰਨਾ ਜਾਣਦੇ ਨੇ, ਔਰ ਚੰਨੀ ਉਹਨਾਂ ਆਲਰੇਡੀ ਇੱਕ ਵਿਨੇਬਲ ਕੈਂਡੀਡੇਟ ਜਲੰਧਰ ਤੋਂ, ਤੁਸੀਂ ਜਿਹੜੇ ਮਰਜ਼ੀ ਜਲੰਧਰ ਦੇ ਵਿੱਚ ਜਾ ਕੇ ਪੁੱਛ ਲਓ, ਚੰਨੀ ਉਹਨਾਂ ਇੱਕ ਵਿਨੇਬਲ ਕੈਂਡੀਡੇਟ ਦੇ ਤੌਰ 'ਤੇ ਜਾਣੇ ਜਾਂਦੇ ਨੇ ਅੱਜ ਜਲੰਧਰ ਦੇ ਵਿੱਚ। ਇਹਦੇ ਵਿੱਚ ਰਾਣਾ ਗੁਰਜੀਤ ਸਿੰਘ ਹੋਣਾ ਵਿਨੇਬਲ ਕੈਂਡੀਡੇਟ ਦੀ ਮਦਦ ਨਹੀਂ ਕਰਨਗੇ ਤਾਂ ਉਹ ਅੱਗੇ ਚੱਲ ਕੇ ਟਰਬਲ ਹੀ ਚਾਹ ਸਕਦੇ ਨੇ। ਇੰਨੀ ਕੁ ਤਾਂ ਰਾਜਨੀਤੀ ਰਾਣਾ ਗੁਰਜੀਤ ਉਹਨਾਂ ਨੂੰ ਤਾਂ ਘੱਟ ਤੋਂ ਘੱਟ ਉਹਨਾਂ ਤੋਂ ਐਕਸਪੈਕਟ ਕਰਦੇ ਹੋ ਕਿ ਸਮਝ ਆਉਂਦਾ। ਹੁਣ ਉਹ ਆਪਣੇ ਚੇਲੇ ਨੂੰ ਜਿਤਾਉਣ ਜਾਂ ਆਪਣੀ ਪੋਲੀਟਿਕਸ ਨੂੰ ਉੱਤੇ ਲੈ ਕੇ ਜਾਣ, ਚੇਲੇ ਨੂੰ ਵੀ ਨਹੀਂ, ਉਹ ਚਾਹ 'ਤੇ ਵੀ ਨਹੀਂ ਜਿਤਾ ਸਕਦੇ, ਕਿਉਂਕਿ ਚੇਲੇ ਨੇ ਜਿਸ ਤਰੀਕੇ ਨਾਲ ਪਲਟੀਆਂ ਮਾਰੀ ਹੈ, ਉਸ ਤੋਂ ਬਾਅਦ ਲੋਕਾਂ ਦੀ ਨਿਗਾਹਾਂ ਦੇ ਵਿੱਚ ਉਹਨਾਂ ਦੀ ਕਿੰਨੀ ਕੁ ਇੱਜ਼ਤ ਹੈਗੀ ਹੈ, ਉਹ ਇਲੈਕਸ਼ਨ 4 ਜੂਨ ਨੂੰ ਆਏਗਾ ਤਦ ਰਿਜ਼ਲਟ ਮਿਲ ਜਾਏਗਾ। ਔਰ ਦੂਜੀ ਗੱਲ, ਭਾਜਪਾ ਦੀ ਸਥਿਤੀ ਜਿੰਨੀ ਕੁ ਅਸੀਂ ਸਮਝਦੇ ਸੀਗੇ ਉਨੀ ਕੁ ਚੰਗੀ ਨਹੀਂ ਹੈ। ਅੱਜ ਸਵੇਰੇ ਜਸਵੀਰ ਜੀ ਕਿਸੇ ਦਾ ਕੋਈ ਇੱਕ ਇੰਟਰਵਿਊ ਜਿਹਾ ਆ ਗਿਆ, ਉਹ ਜਿਹੜਾ ਧਰੁਵ ਰਾਠੀ ਹੈਗਾ, ਔਰ ਉਹ ਤੁਸੀਂ ਇੰਟਰਵਿਊ ਦੇਖੋਗੇ ਪੂਰਾ ਸੁਣਨ ਤੋਂ ਬਾਅਦ, ਜੇ ਤੁਸੀਂ ਭਗਤ ਨਹੀਂ ਹੋ ਤਾਂ ਤੁਹਾਨੂੰ ਸੋਚਣ 'ਤੇ ਮਜਬੂਰ ਹੋਣਾ ਪੈ ਜਾਏਗਾ ਕਿ ਨਹੀਂ ਯਾਰ ਆਪਾਂ ਤਾਂ ਇਹਨਾਂ ਨੂੰ ਵੋਟ ਦੇਈਏ ਕਿ ਨਾ ਦੇਈਏ। ਹੁਣ ਮੈਨੂੰ ਇਹ ਲੱਗਦਾ ਹੈ ਕਿ ਕੋਈ ਆਮ ਵਿਅਕਤੀ ਜਿਹਨੇ ਉਹ ਵੀਡੀਓ ਨਹੀਂ ਦੇਖੀ, ਤੁਸੀਂ ਉਸ ਵੀਡੀਓ ਦੇ ਵਿੱਚ ਅਗਰ ਕੋਈ ਗਲਤ ਗੱਲ ਹੋਏ ਤਾਂ ਬੰਦਾ ਕਹੇਗਾ ਨਾ ਨਹੀਂ ਇਹ ਝੂਠ ਬੋਲ ਰਿਹਾ, ਉਹ ਸਿਰਫ ਭਗਤ ਕਹਿ ਸਕਦਾ ਕਿ ਝੂਠ ਬੋਲ ਰਿਹਾ। ਜਿਹੜਾ ਭਗਤ ਨਹੀਂ ਹੈ ਉਹ ਉਸ ਵੀਡੀਓ ਨੂੰ ਪ੍ਰੋਪਗੇਟ ਕਰਦਾ ਹੈ, ਔਰ ਕਿਸੇ ਵੀ ਇਲੈਕਸ਼ਨ ਦੇ ਵਿੱਚ ਜੇ ਬੀਜੇਪੀ ਦੇ ਅਗੇਂਸਟ ਇੱਦਾਂ ਦੀ ਵੀਡੀਓ ਸਰਕੂਲੇਟ ਹੋ ਗਈ ਤਾਂ ਮੈਨੂੰ ਇਹ ਲੱਗਦਾ ਹੈ ਕਿ ਅੱਧੇ ਕੋਈ ਵੋਟ ਤਾਂ ਉੱਦਾਂ ਹੀ ਘੱਟ ਹੋ ਜਾਣਗੇ। ਕਾਰਨ ਕਿ ਜਿਹੜੀ ਸਥਿਤੀ ਬਣੀ ਹੋਈ ਹੈ, ਜਦ ਇਹ ਕੋਈ ਪੋਲੀਟੀਸ਼ੀਅਨ ਕਹਿੰਦਾ ਨਾ ਤਾਂ ਫਿਰ ਲੋਕਾਂ ਦੇ ਮਨਾਂ ਦੇ ਵਿੱਚ ਉਹ ਪੋਲੀਟੀਕਲ ਤਰੀਕੇ ਨਾਲ ਗੱਲ ਜਾਂਦੀ ਹੈ, ਔਰ ਜਦ ਤੁਸੀਂ ਉਸ ਵੀਡੀਓ ਨੂੰ ਦੇਖਦੇ ਹੋ ਤਾਂ ਉਹ ਐਂਟੀ ਪ੍ਰੋਪਾਗੈਂਡਾ। ਮੈਨੂੰ ਲੱਗਦਾ ਹੈ ਕਿ ਇਸ ਵੀਡੀਓ ਨੂੰ ਬੈਨ ਕਰਨ ਦੀ ਮੰਗ ਜ਼ਰੂਰ ਭਾਜਪਾ ਕਰੇਗੀ, ਔਰ ਭਾਜਪਾ ਕੀ ਨਹੀਂ ਕਰ ਸਕਦੀ, ਅੱਜ ਦੀ ਡੇਟ 'ਚ ਸਭ ਕੁਝ ਕਰ ਸਕਦੀ। ਡਾਕਟਰ ਖੁੱਲਰ ਹੋਰੀ ਕਹਿੰਦੇ ਮੇਰਾ ਸਵਾਲ ਕੁਝ ਇਸ ਤਰੀਕੇ ਨਾਲ ਸੀਗਾ ਕਿ ਆਨੰਦਪੁਰ ਤੋਂ ਜੇ ਉਮੀਦਵਾਰ ਨਾ ਬਣਾਇਆ ਤਾਂ ਮਦਦ ਕਰ ਸਕਦੇ ਹੋ, ਹੁਣ ਉਹਨੂੰ ਬੜਾ ਕੁਝ ਹੋ ਸਕਦਾ ਹੈ। ਬੜੀਆਂ ਚਰਚਾਵਾਂ ਰਾਣਾ ਗੁਰਜੀਤ ਸਿੰਘ ਹੋਰਾਂ ਦੇ ਬਾਰੇ ਵੀ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ, ਪਰ ਇਸ ਸਭ ਦੇ ਦਰਮਿਆਨ ਜਿਹੜੀਆਂ ਨੇ ਦਲ ਬਦਲੂਆਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਹੈਰਾਨੀ ਕੁੰਨ ਹੁੰਦੀਆਂ ਨੇ। ਜਿੱਦਾਂ ਬਿੱਟੂ ਨੇ ਪਾਸਾ ਪਲਟਿਆ, ਜਿੱਦਾਂ ਸੁਸ਼ੀਲ ਰਿੰਕੂ ਨੇ ਪਾਸਾ ਪਲਟਿਆ, ਅਤੇ ਜਿੱਦਾਂ ਅੱਜ ਖਬਰ ਨਿਕਲ ਕੇ ਆਉਂਦੀ ਹੈ ਕਿ ਬਾਕਸਰ ਵਿਜਿੰਦਰ ਸਿੰਘ ਉਹ ਪਾਸਾ ਪਲਟਦੇ ਨੇ, ਇਹ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਠਿੱਬੀ ਕਿੱਦਾਂ ਲਾ ਜਾਂਦੇ ਨੇ ਦਲ ਬਦਲੂ, ਇਹਨਾਂ ਨੂੰ ਕੁਝ ਮਿਲਦਾ ਹੈ ਜਾਂ ਨਹੀਂ ਮਿਲਦਾ, ਅੱਗੇ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ ਉਹ ਗੱਲ ਵੱਖਰੀ, ਪਰ ਜਿਹੜੀ ਪਾਰਟੀ ਨੂੰ ਛੱਡਦੇ ਆ ਠਿੱਬੀ ਲਾਉਂਦੇ ਆ ਉਹਨੂੰ ਨੁਕਸਾਨ ਜ਼ਰੂਰ ਹੁੰਦਾ। ਹੁਣ ਵਿਜਿੰਦਰ ਹੋਰਾਂ ਦੀ ਦਲ ਬਦਲੀ ਕਾਂਗਰਸ ਨੂੰ ਕਿੰਨਾ ਕੁ ਨੁਕਸਾਨ ਪਹੁੰਚਾ ਰਹੀ ਹੈ, ਜ਼ਿਕਰ ਤਾਂ ਇਹਦਾ ਵੀ ਕਰਨਾ ਬਣਦਾ ਹੈ। ਨਿੱਕੇ ਜਿਹੇ ਵਿਰਾਮ ਤੋਂ ਬਾਅਦ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਿਜਿੰਦਰ ਸਿੰਘ ਬਾਕਸਰ ਨੇ ਔਰ ਹਰਿਆਣੇ ਨਾਲ ਸੰਬੰਧ ਰੱਖਦੇ ਨੇ। ਪਿਛਲੇ ਕਈ ਦਿਨਾਂ ਤੋਂ ਚਰਚਾ ਖੂਬ ਸੀ ਕਿ ਮਥੁਰਾ ਤੋਂ ਹੇਮਾ ਮਾਲਨੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਿਟਿੰਗ MP ਵੀ ਹੈਗੀ ਹੈ ਉਹਦੇ ਮੁਕਾਬਲੇ 'ਚ ਕਾਂਗਰਸ ਉਤਾਰ ਰਹੀ ਹੈ, ਲਗਭਗ ਚੀਜ਼ਾਂ ਤੈਅ ਹੋ ਗਈਆਂ ਸੀ। ਕੱਲ੍ਹ ਤੱਕ ਵਿਜਿੰਦਰ ਸਿੰਘ ਆਪਣੇ ਟਵਿੱਟਰ ਦੇ ਉੱਤੇ ਰਾਹੁਲ ਗਾਂਧੀ ਦੀਆਂ ਪੋਸਟਾਂ ਸ਼ੇਅਰ ਕਰ ਰਹੇ ਸੀ, ਭਾਜਪਾ ਦੇ ਖਿਲਾਫ਼ ਬੋਲ ਰਹੇ ਸੀਗੇ, ਅਤੇ ਭਾਸਕਰ ਸਾਹਿਬ ਅੱਜ ਉਦੋਂ ਹੀ ਪਤਾ ਲੱਗਦਾ ਜਦੋਂ ਭਾਜਪਾ ਦੇ ਦਫ਼ਤਰ ਜਾਂਦੇ ਅਤੇ ਗੱਪਸ਼ਾ ਪਵਾਉਂਦੇ ਭਾਜਪਾ ਵਾਲਾ ਅਤੇ ਕਹਿੰਦੇ ਜੀ ਆਹ ਲਓ ਭਾਜਪਾ 'ਚ ਜੁਆਇਨਿੰਗ ਹੋ ਗਈ। ਅਤੇ ਹੁਣ ਖਬਰਾਂ ਇਹ ਹੈ ਕਿ ਦਿੱਲੀ ਤੋਂ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਵਿਜਿੰਦਰ ਸਿੰਘ ਨੂੰ।
नहीं दिल्ली तो मुश्किल हैगा, जब दिल्ली के असैम्बली इलेक्शन होंगे तद उन्होंने उतारा जा सकता है, लेकिन दिल्ली के सात कैंडीडेट कांग्रेस भाजपा नहीं, हरियाणा के भी 10 कैंडीडेट अनाउंस हो गए हैं, हूँ कैंडीडेट चेंज नहीं होने, यूपी के ही किसी सीट तो उतारे जाए तो कोई वही गल नहीं, पछमी यूपी के जाट वोट बैंक जो वजेंद्र सिंह होर का भी बिल्कुल बिल्कुल कर किसी ना किसी जगह तो उन्होंने उतारे जरूर जाएगा, पर जिथे तक गल कांग्रेस की करिए तो कांग्रेस का एक बार फिर बचाव हो गया, पुछो क्यों बचाव इस करके हो गया कि उन्होंने टिकट मिलन ही वाली थी विजेंद्र सिंह हेमा मालिनी के अगेंस्ट मथुरा के उन्होंने टिकट अजकल देने वाली थी, जो टिकट लैके दौड़ जाता तो फिर उन्होंने भी विजेंद्र सिंह का नाम भी उस लिस्ट के आ जाता जो टिकट लैके दौड़ गया, और बीजेपी के गुजरात के 3 कैंडीडेट टिकट लैके दौड़ गए, और इस तरह की टिकट लैके दौड़न वाले कैंडीडेट का जिक्र देशव्यापी तौर पर होंगे, बिल्कुल हूँ इदा के मोड के टिकट देने तो पहले बजिंदर सिंह उन्होंने बच के निकल गए, तो मैं लगता है कि कांग्रेस का भी बचाव हो गया तो बजिंदर सिंह का भी बचाव हो गया। अज पत्रकार ने ज्वाइनिंग के दौरान यह पूछ लिया कि भी तुम भाजपा क्यों ज्वाइन की, कहते जी देश की सेवा वास्ते, कहते जी कांग्रेस के परेशानी थी, कहते आओ कांग्रेस में पूछो कि उन्होंने मेरे तो की परेशानी थी, मतलब वो गोलमोल जहा जवाब दे गए, बहुत इंटरस्ट उन्होंने उस गल के जवाब देने दे दिती नहीं, कर अफकोर्स हूँ क्योंकि हवा भाजपा की हैगी है तो जे जितते घोड़े के उत्ते हर कोई सवार होना चाहता है, और जितते चढ़ते सूरज न हर कोई सलाम करता है, हूँ वो सूरज चढ़ता है कि डुबदा है यह तो इलैक्शन तो बाद ही पता लगेगा, पर फिलहाल जिस तरीके का माहौल देश के बनया होया सूरज चढ़ते सलाम वाली गल सही साबित होंगी है, पर अंतिम तौर पर सूरज चढ़ेगा या डुबेगा 4 जून इंतजार करो। पास्कर साहब एक जिदा साढ़े दर्शक भी वार बार टिप्पणी कर रहे थे कि जेडे इधर उधर होंगे दल बदलियां करते मैं बड़ी हैरानी होंगी है, ईवन के असी कपड़ा बदलन लगे ना कई बार सोचते हैं कि यार अज सवेरे तुरन लगे कई बार हो जाता ना अलमारी खोली दी अज आह शर्ट पाव आह शर्ट पाव फिर सानू लगता आह मेरी फेवरेट शर्ट हैगी अज मैं फिर यही पा लैनी हाँ जो 2 दिन पहला भी पाई होगी पा लैनी है दोबारा ये लीडर पार्टियां बदल लगे जरा सोचते नहीं मिनट लाते तो एडी छेती तो शर्ट नहीं बदलता बंदा। देखो जेडे अब तुसी जवान हैगे और तुसी जब घरों तैयार होके निकलते हो गए तो जिदा फिल्म दिखाते हैं ना भी बटन बुटन भी कोई टुटा हुए जेब रुमाल पा के टिफिन बॉक्स फड़ाना पर जी सा उम्र जी शर्ट सब तो उत्ते पई होंगी है ना वो चक के बस पा के आ जाते हैं, पर चलो तुहाडी गल है ठीक है, लेकिन यह पॉलिटिशियन तो दोनों पासे कुछ भी नहीं करते, जिन्हां दी जिहड़ी पार्टी इन्हां दी इज्जत करती है उन्होंने छड़ के चले जाते हैं, और जिहड़ी आणदे दा वेलकम करती है, मैं हूँ पहले सैगमेंट के कहा सीगा 2 रिंकू हैगे ने, एक रिंकू पिछली बार लड़िया सी भाजपा का तो ऐतक एक नवा रिंकू पैदा होया यानी नवा रिंकू भाजपा के लड़ रहा है, इस रिंकू नूं उस रिंकू तो पुछ लेना चाहिए भी तेरा की बनया, और फिर अंदाजा लाना चाहिए कि अगे चल के मेरा की बनूगा, इसे आप अपनी गल इस गलू तो विराम दें, पर फिलहाल वीवीपैट तो इलैक्शन करा की गल हूँ सुप्रीम कोर्ट के पहुँच गई है जसवीर जी, और वीवीपैट पैट के उत्ते सारी वीवीपैट के मशीनों के राही काउंटिंग कराने का मामला हूँ 17 मई को सुप्रीम कोर्ट के सुनिया जाएगा, जे काउंटिंग तो पहले इदा का कोई नतीजा आ गया कि वीवीपैट के थ्रू काउंटिंग होनी चाहिए है और मिलान करना चाहिए वीवीपैट मशीन के स्लिप का तो ईवीएम का, भावें 5-6 दिन लग जरूर जाएंगे काउंटिंग दे, पर यह मामला जो सुप्रीम कोर्ट तो ऑर्डर हो गया तो फिर इलैक्शन कमीशन जो फिलहाल इस सारे मामले तो बचता फिरता है ना उन्होंने उत्ते मलो मली यह गल पै जाएगी, और फिर अपोजिशन पार्टीज़ को यह भी बहाना नहीं मिलेगा कि जब तुम ईवीएम के उत्ते अपनी हार का सारा ठीकरा फोड़ देंगे। बिल्कुल जी इत्थे एक खुल्लर साहब ये भी कहिंदे ने कि कारण की लभदा नज़र कितने आता कि इकलौता MP जिहड़ा टिकट मिलन ते भी आम आदमी पार्टी का भारतीय जनता पार्टी दे विच क्यों चले गया जबकि आप दी पंजाब दे विच सरकार सी ते दोबारा जितना भी जलंधर तो सौखा सी उहदे लई। नहीं देखो भाजपा की ना एक हवा जी बनी हुई है और हजे भी यह लगता है कि भी आएगा तो मोदी, और यह पंजाब दे विच भी लोग कहते हैं भावें वह पंजाब जिदे विचों भाजपा नूं वड्डा हुंगारा कदी भी नहीं मिलिया, और हुण भाजपा कली लड़ रही है राम मंदिर के मुद्दे के उत्ते या होर मुद्दों के उत्ते शहरां दे विच भाजपा चंगा करती हुई नज़र भी आ रही, और यह गल भी तय वे कि जे आम आदमी जो अकाली दल और भाजपा का जब गठबंधन हुंदा सी ते भाजपा सिर्फ 23 सीटां दे उत्ते लड़दी सी, जे वख-वख लड़के और भाजपा 35-40-50 सैगमेंट के अगे रही है भावें लोग सभा की एक भी सीट नहीं जीती
तद भी 27 दे विच वड्डे भरा वाली भूमिका अपनाउण वास्ते या वड्डे भरा दी भूमिका अगर कोई अलायंस हुंदा है तो उहदे वास्ते तैयार हो सकदी है। खैर 2027 ते हजे बहुत दूर है, उस तो पहले तो रवनीत बिट्टू ना कहिंदे ने सरकार ही डिग जानी है। जे सरकार डिग जानी है तो फिर किहदी बननी है? उस डिगी हुई सरकार नूं खड़ी करन वास्ते किन्ना किहड़ी पार्टी का रोल होएगा, यह सारी गल्लां अगे चल के तय होनी है। पर 2027 दे विच समीकरण तकरीबन चेंज होने ने और कई पार्टियां, यह 4-5 पार्टियां का जिक्र कर रहे हैं, पंजाब दे इलैक्शन सिर्फ इस वास्ते लड़ रही हैं कि 2027 की तैयारियां भी की जा सके। कारण कि सुखबीर सिंह बादल होना कल जब पत्रकारों नाल गल कर रहे थे तो वह कहते थे कि भी पूछ लिया किन्नी कु सीटा जितने की उम्मीद है, वह कहते जी आपां सीटा जितने वास्ते नहीं लड़ रहे, असी मन जितने वास्ते इलैक्शन लड़ रहे हैं। हुण देखो स्टेटमेंट दे विच किन्ना फर्क आ गया। लोक सभा इलैक्शन दे विच कोई भी लीडर और वह भी अपनी पार्टी का मुखी वो सीटा की गल्लां करता और घट तो घट जिते ना जिते यह गल जरूर कहता है कि 13 की 13 जितांगे जी। वो कहिंदे नहीं असीं सीटा जितने वास्ते लड़ ही नहीं रहे, अभी तो लोगों का मन जितने वास्ते लड़ रहे हैं। हुण दसो मन जितया नहीं जितया, इहदी काउंटिंग किहड़े VVPAT तो होएगी? गुरबाणी भी कहती है ना कि मन जीते जग जीत, सो जग ता ही जितया जा सकता। पास्टर साहब जी मैं टिप्पणी थानू लैके की जो भुलेखा पैदा करने की कोशिश की थी, मेरे हामी निकले ने भूरा सिंह होरी, वो कहते भास्कर जी तुम अजक जवाना तो सुपर जवान जवान लगते हो टॉर के मामले के, ये कॉम्प्लीमेंट है। ये तो अलावा एक टिप्पणी धर्मपाल चावला होर की है, वो कहते जे सेंटर के BJP की सरकार नहीं बनती ਤਾਂ ਬਿੱਟੂ ਤੇ ਰਿੰਕੂ ਵਰਗੇ ਇਹ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਜਾਣਗੇ? देखो ए ना करया करो, देखो ਇਦਾਂ ਨਾ ਕਹਿਆ ਕਰੋ, ਅਗਲਾ ਇਲੈਕਸ਼ਨ ਲੜਿਆ ਤੁਸੀਂ ਮੂੰਹ ਮਾਂ ਦੀ ਗੱਲਾਂ ਕਿਉਂ ਕਰਦੇ ਹੋ? 1 ਜੂਨ 4 ਜੂਨ ਤੋਂ ਬਾਅਦ ਕਰ ਲੈਣਾ। ਪਰ ਇਹ ਗੱਲਾਂ ਕਿਸੇ ਦੇ ਬਾਰੇ 'ਚ ਵੀ, ਇਹ ਸਾਡੇ ਦਰਸ਼ਕ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ, ਜੋ ਕੁਝ ਇਹਨਾਂ ਦਾ ਬਣਨਾ, ਜਿਤਨਾ ਹਾਰਨਾ ਹੈ ਉਹ ਤਾਂ ਆ ਜਾਣ ਦਿਓ ਨਾ। ਬੰਦਾ ਰੇਸ 'ਚ ਦੌੜ ਰਿਹਾ, ਤੁਸੀਂ ਉਹਦਾ ਮੋਰਲ ਡਾਊਨ ਕਰੀ ਜਾਂਦੇ ਹੋ। ਆਪਾਂ ਕਹਿੰਦੇ ਹਾਂ ਜਿੱਤੇ ਸਾਰੇ ਜਿੱਤਣ, ਔਰ ਜਿਹੜਾ ਸਭ ਤੋਂ ਘੱਟ ਮਾਰਜਨ ਤੋਂ ਜਿੱਤੇ ਉਹਨੂੰ ਹਾਰਿਆ ਮੰਨਾਂਗੇ ਆਪਾਂ। ਹੁਣ ਹਾਰਨ ਦੇ ਵਿੱਚ ਗਿਣਤੀ ਹੁੰਦੀ ਹੈ ਇਹਨਾਂ ਦੀ ਜਾਂ ਜਿੱਤਣ ਦੇ ਵਿੱਚ ਗਿਣਤੀ ਹੁੰਦੀ ਹੈ? 4 ਜੂਨ ਇਹ ਹੁਣ ਨਿਰਭਰ ਕਰਦਾ ਹੈ ਚੋਣ ਨਤੀਜਿਆਂ ਦੇ ਉੱਤੇ, ਪਰ ਇੰਨਾ ਜ਼ਰੂਰ ਹੈ ਕਿ ਇਹ ਸਿਲਸਿਲਾ ਜਿਹੜਾ ਚੱਲ ਪਿਆ ਨਾ, ਇਹ ਦਿਲਚਸਪੀਆਂ ਹੋਰ ਪੈਦਾ ਕਰ ਦਿੰਦਾ ਚੋਣਾਂ ਦੇ ਵਿੱਚ। ਕਿਸੇ ਦਾ ਟੁੱਟਣਾ, ਕਿਸੇ ਦਾ ਜੁੜਨਾ ਸਾਰੀਆਂ ਪਾਰਟੀਆਂ ਨਾਲ ਹੋ ਰਿਹਾ, ਇਕੱਲਾ ਹੋਰਨਾਂ ਨਾਲ ਨਹੀਂ ਹੋ ਰਿਹਾ। ਆ ਹੁਣ ਮਹਾਰਾਸ਼ਟਰ ਦੇ ਵਿੱਚ ਇੱਕ ਸਿਟਿੰਗ MP ਜਿਹੜਾ 4 ਲੱਖ ਵੋਟਾਂ ਦੇ ਅੰਤਰ ਨਾਲ ਜਿੱਤਿਆ ਸੀਗਾ, 4 ਲੱਖ ਵੋਟਾਂ ਦੇ ਮਾਰਜਨ ਨਾਲ ਜਿੱਤਿਆ ਸੀ BJP ਦਾ, ਉਹ ਸਿਟਿੰਗ BJP ਦੇ MP ਦੀ ਐਤਕੀ ਭਾਜਪਾ ਨੇ ਟਿਕਟ ਕੱਢ ਦਿੱਤੀ। ਉਹ ਬੰਦਾ ਉਧਮ ਠਾਕਰੇ ਦੀ ਸ਼ਿਵ ਸੈਨਾ ਨਾਲ ਆਣ ਕੇ ਖੜਾ ਹੋ ਗਿਆ, ਤਾਂ ਹੁਣ ਚਰਚਾ ਕਿ ਉਹ ਟਿਕਟ ਦੇ। ਮਤਲਬ ਇਹ ਸਿਸਟਮ ਇੰਜ ਹੀ ਚੱਲਦਾ ਸਾਡੇ ਪੋਲੀਟੀਕਲ, ਇਹ ਆਪਣਾ ਲੀਡਰ ਫਿਊਚਰ ਦੇਖਦੇ ਆ, ਉਹ ਇਹ ਨਹੀਂ ਦੇਖਦੇ ਕਿ ਜਿਹੜੀ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਜਿਤਾਇਆ, 1 ਵਾਰੀ MP ਬਣਾਇਆ, 2 ਵਾਰੀ MP ਬਣਾਇਆ, MLA ਬਣਾਇਆ, ਉਹਨੇ ਮੈਨੂੰ ਕੁਝ ਦਿੱਤਾ ਹੀ ਆ ਨਾ, ਲਿਆ ਤਾਂ ਨਹੀਂ ਨਾ ਮੇਰੇ ਕੋਲ, ਅਤੇ ਮੈਂ ਜੇ ਮੈਨੂੰ ਨਹੀਂ ਟਿਕਟ ਮਿਲਦੀ ਤਾਂ ਸੇਵਾ ਕਰ ਲਵਾਂ, ਜੇ ਵਰਕਰ ਦੇ ਤੌਰ 'ਤੇ ਤਾਂ ਠੀਕ ਨਹੀਂ ਆ। ਇਹ ਸਾਰੇ ਲੀਡਰਾਂ ਦਾ, ਸਾਰੀਆਂ ਪਾਰਟੀਆਂ ਦੇ ਵਿੱਚ ਬਹੁਤਿਆਂ ਦਾ ਤਕਰੀਬਨ ਕਹਿ ਸਕਦੇ ਕਿ ਹਾਲ ਇਹੀ ਹੈ। ਫਿਲਹਾਲ ਇਸ ਸਭ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੰਜਾਬ ਦੀ ਲਿਸਟ 6 ਉਮੀਦਵਾਰਾਂ ਤੋਂ ਬਾਅਦ ਅਟਕ ਕਿਉਂ ਗਈ ਹੈ, ਜ਼ਿਕਰ ਕਰਦੇ ਹਾਂ ਛੋਟੇ ਜਿੰਨੇ ਵਿਰਾਮ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਨੇ ਜਿੱਦਾਂ ਹੀ ਕੁਝ ਦਲ ਬਦਲੀਆਂ ਹੋਈਆਂ ਉਹਦੇ ਤੋਂ ਬਾਅਦ ਆਪਣੇ 6 ਕੈਂਡੀਡੇਟ ਅਨਾਊਂਸ ਕੀਤੇ, ਔਰ 3 ਤਾਂ ਸਿੱਧੇ ਸਿੱਧੇ ਉਹ 2 ਕਾਂਗਰਸ ਦੇ ਵਿੱਚੋਂ ਆਏ ਰਵਨੀਤ ਬਿੱਟੂ ਅਤੇ ਪ੍ਰਨੀਤ ਕੌਰ, 1 ਆਮ ਆਦਮੀ ਪਾਰਟੀ 'ਚੋਂ ਆਏ ਸੁਸ਼ੀਲ ਰਿੰਕੂ, 3 ਇਹ ਸੀ, 1 ਅਮਰੀਕਾ ਦੇ ਵਿੱਚੋਂ ਆਏ ਅੰਬੈਸਡਰ ਤਰਨਜੀਤ ਸਿੰਘ ਸੰਧੂ, ਉਹਨਾਂ ਨੂੰ ਐਲਾਨਿਆ ਗਿਆ, ਦਿਨੇਸ਼ ਬੱਬੂ ਇਹਨਾਂ ਦੇ ਆਪਣੇ ਕੈਂਡੀਡੇਟ ਜਿਹੜੇ ਆ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ, ਅਤੇ ਹੰਸਰਾਜ ਹੰਸ ਜਿਹੜੇ ਦਿੱਲੀ ਤੋਂ ਸ਼ਿਫਟ ਹੋ ਕੇ ਜਿਹੜੇ ਆ ਉਹ ਇੱਥੇ ਗਏ ਆ। ਅਤੇ ਭਾਸਕਰ ਸਾਹਿਬ ਅਗਲੀ ਲਿਸਟ ਦੇ ਬਾਰੇ ਚਰਚਾ ਚੱਲਦੀ ਸੀ ਕਿ ਲਗਭਗ ਨਾਮ ਤੈਅ ਹੋ ਗਿਆ, ਅਤੇ ਆਈ ਲੋ ਅੱਜ ਭੜਕ ਦੇ ਵਿੱਚ ਅਟਕ ਕਿੱਥੇ ਗਈ ਹੈ? ਕੱਲ੍ਹ ਲਿਸਟ ਆਉਣੀ ਤੈਅ ਸੀਗੀ, ਔਰ ਅੱਜ ਦਾ ਭਾਜਪਾ ਦੀ ਲੀਡਰਸ਼ਿਪ ਨੇ ਪ੍ਰੋਗਰਾਮ ਬਣਾਇਆ ਸੀਗਾ ਕਿ ਲਿਸਟ ਐਲਾਨਣ ਤੋਂ ਬਾਅਦ ਦਰਬਾਰ ਸਾਹਿਬ ਸਾਰੇ ਕੈਂਡੀਡੇਟ ਜਿੰਨੇ ਵੀ ਅਨਾਊਂਸ ਹੋਣਗੇ ਉਹ ਸਾਰੇ ਮੱਥਾ ਟੇਕਣ ਜਾਣਗੇ। ਇਹ ਪ੍ਰੋਗਰਾਮ ਕਿਉਂ, ਅਸੀਂ ਵੀ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਲੇਮ ਕੀਤੀ ਸੀਗੀ, ਔਰ ਸਾਡੇ ਕਲੇਮ ਕਰਨ ਤੋਂ ਬਾਅਦ ਸ਼ਾਮ ਨੂੰ ਇਹ ਗੱਲ ਹੋ ਗਈ ਕਿ ਵੀ ਅੱਜ ਆ ਜਾਏਗੀ ਲਿਸਟ, ਲੇਕਿਨ ਉਹ ਲਿਸਟ ਨਹੀਂ ਆਈ। ਅਸੀਂ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਲਿਸਟ ਕਿਉਂ ਨਹੀਂ ਆਈ। ਹੁਣ ਅਸੀਂ ਅੰਦਰ ਦੀ ਗੱਲ ਦੱਸ ਦਈਏ ਵੀ ਇਹ ਲਿਸਟ ਕਿਉਂ ਨਹੀਂ ਆਈ, ਕਿਉਂਕਿ ਹਜੇ ਵੀ 3 ਦੇ ਕਰੀਬ ਕੈਂਡੀਡੇਟ ਹੈਗੇ ਨੇ
जो इन वेटिंग है यानी वो इधरों उधरों इंपोर्ट होके आने हैं और वो इंपोर्ट होने दे विच वो भी हजे फाइनल फैसला नहीं लै पाए, वो भी खास करके तद जब रवनीत बिट्टू उन्होंने ज्वाइन करने तो बाद सुशील रिंकू उन्होंने ज्वाइन करने तो बाद भाजपा की माड़ी मोटी जी हवा थले हुई है जिहड़ी हफ्ते दस दिन पहले उत्ते सी। हुण भाजपा नूं इहदा फायदा होया नुकसान होया सानूं नहीं पता, होएगा नहीं होएगा सानूं नहीं पता, लेकिन फिलहाल तीन कु कैंडीडेट इदा दे हैगे ने, वो भी खास करके तद जब भाजपा के उत्ते एक दबाव हैगा कि वो टकसाली भाजपाइयां दा तुसीं की करोगे। साडे कोल खबर सी कि चार कॉन्स्टिट्यूएंसीज दे विच कैंडीडेट फाइनलाइज हो चुके सी, तीन कॉन्स्टिट्यूएंसीज इदां दी हैगी सी जिथों इधर उधर तो आने ने और जिहड़े इधर उधर तो आने ने वो अपनी पार्टी दे विच भी फिलहाल यह देखना चाहते हैं भी सानूं उत्थों टिकट मिल रही है कि नहीं मिल रही, जिथों असीं लड़ना चाहते जे नहीं मिली तो भाजपा के दरवाजे तो खुले ने। तो भाजपा ने कल अपने कैंडीडेट अनाउंस करन तो बाद हजे दरवाजे खोल के रखे हुए ने, होर दो दिन देख लैंदे आं क्योंकि चार तरीक नूं अकाली दल की लिस्ट आ जानी है उम्मीद है और फिर उस तो बाद 5 तरीक नूं उम्मीद है कांग्रेस की लिस्ट आ जानी है। लिस्ट नहीं भी आए पर कल दी स्क्रीनिंग कमेटी दे विच कल घट तो घट यह गल पता लग जाएगी कि कांग्रेस के प्रोबेबल कैंडीडेट्स किहड़े ने, यानी किहड़ियां दे उत्ते मोहर लग गई और लगभग लग गई। इदां दे हालात दे विच भाजपा जे दो तीन दिन इंतजार कर ले तो की जाता है, तो उन्होंने भी दो चार दिन इंतजार करने का फैसला लिता क्योंकि तीन कॉन्स्टिट्यूएंसी हैगी हैं आनंदपुर साहब और दूजी होशियारपुर और तीजी खडूर साहब, वैसे तो एक होर कॉन्स्टिट्यूएंसी भी हैगी है फतेहगढ़ साहब जिदे विच हजे भाजपा फतेहगढ़ साहब के डॉक्टर ज्योति दीपक ज्योति उन्होंने नाँ तकरीबन फाइनल सीगा, लेकिन तीन सीटों के उत्ते भाजपा के कोल हजे बहुते चंगे कैंडीडेट नहीं है। अंदर के सूत्र सानू दस रहे हैं क्योंकि खडूर साहब हैगी है पंथक सीट और कल भी असी जद जिक्र किया कि एक आम आदमी पार्टी का MLA जिहड़ा है तो हिंदू पर पंथक सोच रखता है और अपने आप नूं गुरु गोबिंद सिंह जी का बेटा कहता है, पर उहदा उत्थे जाना ना जाना यह हजे अटकलों का दौर हैगा क्योंकि जब उस MLA दे नाल पत्रकारां ने गल की तो वह सिरे तो इस गल तो इनकार करते हैं, पर यह गल उड़ी कितों यह गल आई कितों और आई भी भाजपा के सूत्रों के विचों ही है। कई बार पॉलिटिकल पार्टी कुछ अफवाह फैला के उस गल की पानी चेक करते होंगे ना, कहते वाटर चेक करना तो वह वाटर लैवल जहाँ चैक करते फिरते हैं, तो इस करके दो तीन दिन सीटा शायद होर ना ऐलानिया जान, पर यह गल तो तय वे कि इन्ह सत्त कैंडीडेटा के अधे कैंडीडेट घट तो घट वो ऐतकी टकसाली भाजपा ही होने और जिस तरीके फिरोजपुर तो ऐतकी सुरजीत जियानी उन्हों का नाँ चल रहा है कि उन्होंने टिकट मिल सकती है, हालांकि उत्थे सोढ़ी साहब भी पूरा लत गाड़ के बैठे हुए हैं मैनू मिले, रविंदर आमला कहते हैं भी तुम लत्त चको मैनू मौका दो मैं आना चाहना, यानी यह सारी गल्ला हजे उत्थे ही अटकी हुई हैं। और गल उस तो अलावा बठिंडे की गल करिए तो बठिंडे दे विच भी ना तो इधर उधर के चलते हैं पर आखिर दे विच ही वो जिहड़े टकसाली तो नहीं लेकिन भाजपा नूं चार पाँच साल पहले जिहड़े ज्वाइन कर गए थी उन्हां दे उत्ते मोहर लग सकती है। उस तो अलावा खडूर साहब दे उत्ते हजे कन्फ्यूजन हैगा भाजपा नूं कि किहनूं उतारीए, यानी तकरीबन तीन या चार कैंडीडेट भाजपा दे तैयार खड़े ने, बस कुंडी खोलो तो कैंडीडेट अगे बाहर, यानी चलो यह सारी पार्टियां जिते होंदा। और जिते तक कांग्रेस की गल हैगी है कांग्रेस अपने वड्डे वड्डियां नूं उतारन दे मूड दे विच ते हैगी है पर वड्डे वड्डे भजदे ने बैकसाइड और चन्नी उहनां ते राजी हो गए ने घोड़ी चढ़ाउण दे वास्ते, पर बाजवा साहब हजे भी नानकपुर करदे ने और जे बाजवा साहब गुरदासपुर तो इलैक्शन नहीं लड़दे तो कविता खन्ना जिहड़ी कल परसों लगातार दो वीडियो पा के उन्होंने इस गल दा ऐलान किया है कि मैं किसी भी पार्टी तो इलैक्शन लड़ सकती हाँ और इलैक्शन लड़ांगी जरूर, असी अपने इस प्रोग्राम दे विच इस गल का भी खुलासा किया सीगा उदी आम आदमी पार्टी नाल गलबात चलती है पर यह गलबात कांग्रेस दे नाल भी बन सकती है, पर बाजवा साहब इस गल तो भी डरते हैं कि जे किसी होर दा एक कब्जा अगर गुरदासपुर सीट पर हो गया तो अगे फ्यूचर ब्राइट जहाँ नहीं नज़र आता, इस करके बाजवा साहब भी लास्ट कॉल लैन के मूड से है कि भी लड़िए कि ना लड़िए, यानी एना इदा की स्थिति के उत्ते सुखबीर सिंह बादल उन्होंने गल करिए, नरेश शर्मा उन्होंने पटियाला भेजन की गल्ला चल रही है क्योंकि सुरजीत रखड़ा उन्होंने मना कर गए हैं, पर नरेश शर्मा उन्होंने भी पटियाला क्यों भेजा जा रहा है ये एक सवालिया निशान लग रहे हैं क्योंकि कैप्टन अमरिंदर सिंह ने कभी वड्डे बादल साहब की लंबी जाके मदद की थी तो उदा की ही मदद नरेश शर्मा उन्होंने जोड़े सुखबीर सिंह बादल उन्होंने बड़े कॉन्फिडेंट है पटियाला भेज के राणी परनीत कौर उन्होंने जित थोड़ा जहा सौखा कर कोशिश सुखबीर सिंह बादल उन्होंने हो सकती है, वरना तो होर भी उत्थे स्ट्रोंग कैंडीडेट अकाली दल के कोल है।
ਤਰਲੋਚਨ ਸਿੰਘ ਹੋਰੀ ਕਹਿੰਦੇ ਜਿਆਣੀ ਤੇ ਗਰੇਵਾਲ ਨੇ ਲੋਕਾਂ ਤੋਂ ਗਾਲਾਂ ਬਹੁਤ ਸੁਣੀਆਂ ਨੇ, ਬੀਜੇਪੀ ਨੂੰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ। ਔਰ ਇਹਦੇ ਤੋਂ ਇਲਾਵਾ ਸਤਪਾਲ ਮਹਿਤਾ ਹੋਰਾਂ ਦੀ ਟਿੱਪਣੀ ਹੈ ਜੀ ਕਿ ਅਕਾਲੀ ਦਲ ਜਦੋਂ ਤੱਕ ਲਿਸਟ ਜਾਰੀ ਨਹੀਂ ਕਰਦਾ ਉਦੋਂ ਤੱਕ ਭਾਜਪਾ ਅਕਾਲੀ ਗੱਠਜੋੜ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ। ਇਹ ਵੀ ਦੇਖਿਆ ਜਾ ਸਕਦਾ ਭਾਸਕਰ ਸਾਹਿਬ ਕਿ ਉਹ 7 ਸੀਟਾਂ ਜੇ ਬਕਾਇਆ ਹੈਗੀਆਂ ਨੇ ਤੇ ਉਹ ਸੱਤਾ ਨੂੰ ਲੈ ਕੇ ਅਕਾਲੀ ਦਲ ਦੇ ਨਾਲ ਕੋਈ ਸਹਿਮਤੀ ਨਹੀਂ ਆ, ਲੋਕ ਕਹਿੰਦੇ ਅਜੇ ਵੀ ਹੈਗੀਆਂ ਨੇ ਸੰਭਾਵਨਾਵਾਂ। ਦੇਖੋ ਸੰਭਾਵਨਾਵਾਂ ਲੱਗਦੀ ਨਹੀਂ, ਕਾਰਨ ਕਿ ਜਿਸ ਤਰੀਕੇ ਨਾਲ ਕੱਲ੍ਹ ਇਲੈਕਸ਼ਨ ਕਮਿਸ਼ਨ ਨੂੰ ਲਾਲਪੁਰਾ ਸਾਹਿਬ ਦੀ ਕੰਪਲੇਂਟ ਕਰਦੇ ਹੋਏ ਉਹ ਕਲੇਰ ਸਾਹਿਬ ਗਏ ਸੀ ਨਾ, ਔਰ ਉਸ ਤੋਂ ਬਾਅਦ ਚੰਡੀਗੜ੍ਹ ਤੋਂ ਸੀਟ ਦਾ ਐਲਾਨ ਕੀਤਾ ਕਿ ਵੀ ਅਸੀਂ ਚੰਡੀਗੜ੍ਹ ਦੇ ਇਲੈਕਸ਼ਨ ਵੀ ਲੜਾਂਗੇ ਅਕਾਲੀ ਦਲ, ਔਰ ਉਸ ਤੋਂ ਇਲਾਵਾ ਕੁਛ ਘਟਨਾਵਾਂ ਇੱਦਾਂ ਦੀ ਹੋਈ ਹੈ ਜਿਹਦੇ ਵਿੱਚ ਭਾਜਪਾ ਦਾ ਔਰ ਅਕਾਲੀ ਦਲ ਦਾ ਜੇ ਹੁਣ ਗਠਬੰਧਨ ਹੋ ਵੀ ਜਾਂਦਾ ਤੇ ਇਹਦੇ ਵਿੱਚ ਭਾਜਪਾ ਨੂੰ ਵੀ ਨੁਕਸਾਨ ਹੈ। ਪਹਿਲੇ ਅਸੀਂ ਕਹਿੰਦੇ ਸੀਗੇ ਵੀ ਇਸ ਅਲਾਇੰਸ ਦੇ ਵਿੱਚ ਭਾਜਪਾ ਨੂੰ ਫਾਇਦਾ ਹੋ ਸਕਦਾ, ਲੇਕਿਨ ਹੁਣ ਆਪਾਂ ਕਹਿੰਦੇ ਹਾਂ ਭਾਜਪਾ ਦਾ ਵੀ ਨੁਕਸਾਨ ਹੈ ਤੇ ਅਕਾਲੀ ਦਲ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੈਗਾ, ਕਿਉਂਕਿ ਜਦ ਤੁਸੀਂ ਮਨਾਂ ਨੂੰ ਜਿੱਤਣ ਦੀ ਗੱਲ ਕਰਦੇ ਹੋ ਤੇ ਉੱਥੇ ਇਦਾਂ ਦੀ ਗੱਲ ਕਰ ਜਾਂਦੇ ਹੋ ਜਿਹੜਾ ਵਿਦਾਊਟ ਕਿਸੇ ਪ੍ਰਿੰਸੀਪਲ ਸਿਧਾਂਤ ਦੇ ਮੁਤਾਬਿਕ ਜਿਹੜਾ ਅਲਾਇੰਸ ਨਹੀਂ ਹੋਣਾ ਚਾਹੀਦਾ ਉਹਨੂੰ ਤੁਸੀਂ ਬਿਨਾਂ ਕਿਸੇ ਸਿਧਾਂਤ ਤੋਂ ਕਰਦੇ ਹੋ ਤੇ ਫਿਰ ਤੁਸੀਂ ਮਨਾਂ ਨੂੰ ਜਿੱਤਣ ਵਾਲੀ ਗੱਲ ਅੱਗੋਂ ਤੋਂ ਨਾ ਕਰੋ। ਬਹੁਤ ਸਾਰੀਆਂ ਚੀਜ਼ਾਂ ਨੇ ਜੀ, ਬੜਾ ਕੁਝ ਅਜੇ ਹੋਣਾ ਵਾਪਰਨਾ ਬਾਕੀ ਹੈ, ਅਜੇ ਗੱਠਜੋੜ ਦੀਆਂ ਚਰਚਾਵਾਂ ਹੋਣਾ ਜਿਹੜੀਆਂ ਚੱਲਦੀਆਂ ਪਈਆਂ ਸੀਗੀਆਂ ਉਹਨਾਂ ਨੂੰ ਵਿਰਾਮ ਲੱਗਣੇ ਹੁਣ ਸ਼ੁਰੂ ਹੋ ਗਏ ਨੇ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵੀ ਗੱਠਜੋੜ ਦੀ ਚਰਚਾ ਇੱਕ ਵਾਰੀ ਫਿਰ ਪ੍ਰਬਲ ਰੂਪ ਲੈ ਗਈ ਸੀਗੀ ਜਦੋਂ ਮਲਲਿਕਾਰਜੁਨ ਖੜਗੇ ਨੇ ਦਿੱਲੀ ਦੇ ਵਿੱਚ ਕਹਿਤਾ ਸੀਗਾ ਕਿ ਸਾਨੂੰ ਰਲ ਕੇ ਤੁਰਨਾ ਚਾਹੀਦਾ, ਅਜੇ ਵੀ ਸਾਨੂੰ ਸੋਚ ਲੈਣਾ ਸੀ ਇਹਦੇ ਸੋਚ ਲੈਣਾ ਚਾਹੀਦਾ ਇਸ ਬਾਰੇ। ਉਹ ਵੀ ਹੁਣ ਕਹਾਣੀ ਰੁਕਦੀ ਖੜਦੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। 4 ਕਾਰਨਰਡ ਮੁਕਾਬਲੇ ਦੇ ਵਿੱਚ ਪੰਜਾਬ ਦੀ ਕਹਾਣੀ ਬੜੀ ਦਿਲਚਸਪ ਰਹਿਣ ਵਾਲੀ ਹੈ। ਲੋਕਾਂ ਨੂੰ ਕੁਝ ਮਿਲੇ ਨਾ ਮਿਲੇ, ਲੋਕਾਂ ਨੂੰ ਸਵਾਦ ਜ਼ਰੂਰ ਆਏਗਾ ਇਸ ਚੋਣ ਦੇ ਵਿੱਚ ਕਿ ਕਰੜਾ ਮੁਕਾਬਲਾ ਹੋਇਆ। ਫਿਲਹਾਲ ਨਜ਼ਰ ਲਗਾਤਾਰ ਆਪਾਂ ਇਹਦੇ 'ਤੇ ਰੱਖਾਂਗੇ। ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV ਪੰਜਾਬ।